हाँ जी, मेरे फैमिली दे विच कोई नहीं सी गाँवदा। बस मैनू कितों पता नहीं चिण कितों लग गई, स्कूल टाइम च मैं बाल सभा दे विच कितें गाउणा ते मैनू वाह वाह मिल जाणी, कुट तों बच जाणा क्योंकि पढ़न पुढ़न मैं ठीक ठाक ही सीगा। जिस मुंडे ने गीत लिखे आ वो मेरा क्लासमेट सी, मेरा पढ़दा हुंदा सी। उहने बेचारा ने कई मतलब नामवर गायकां नूं गीत दिखाए, रुड़दा रहा 2-4-5 साल। उदों मैं हल्का जिहा माड़ा मोटा गाउंदा हुंदा सी ते उही गीत मुड़ मुड़ा के 4-5 साल बाद किसी सिंगर ने रिकॉर्ड नहीं कराया, मेरे को आ गए। जदों मैं वो पढ़े नैणा वर्गे नैण सी, जिहड़ा तेरे बिना मर चले आ ते रखदे आ बूहा खोल के इदां दे गाने, मैं कहा यार किसी नूं गीत देईना ये मैं गाऊंगा। सो वो गीत जदों मैं गाए वो मेरी अपनी रूह भी तृप्त हुई, स्रोतियां दी रूह। सो ये तुहानूं पता ही नहीं हुंदा वी किहड़ा गीत। सो उदों दा दौर चंगा सी, वाकई साढ़े पंजाब लिए फिक्रमंद है। असी देखो देखी जात बरादरी मगर लग के, मेरा मजहब मेरा धर्म है वो मगर लग के असी गलत सरकार चुनते आए हैं तो खमियाजा भुगतते आए हैं। असी अपने पंजाब में हरियावला साढ़ा पंजाब से उन्होंने असी बनाता राजस्थान। कदे सोचा विच कदे फिकरा विच कदे अंब थले कदे किकरां विच कदे सोचां विच कदे फिकरां विच कदे अंब थले कदे किकरां विच बह के कलम कल्ले दिल दी बह के कलम कल्ले दिल दी दिल नूं कह दईए नी तेरे नैणा वरगे नै कित्थों मुल लै लईए तेरे नैणा वरगे नैण कित्थों मुल बड़े चिरों दबा के रखी आ, एक गल छुपा के रखी आ, जो पीड़ वंडौनी ना जाने कदे उस आवें ना खोलांगे, दिल दी गल है सजणा वे किसे दिल वाले कोल खोलांगे। कई गीत इहो जे हुंदे आ जिन्हां नूं अल्फाज़ां तों वध जज़बातां दी जरूरत हुंदी आ। ते साडे नाल अज ऐसी शख्सियत जुड़ी हुई है, एक ऐसे गायक जुड़े हुए ने जिन्हां ने अपने हर एक गीत दे विच अल्फाजा नालों वध जज्बात बयान किए ने। तुहाडे रूबरू कर रहे हैं बहुत ही सत्कारयोग बहुत ही माणयोग कंठ कलेर जी नूं। सब तो पहला कलेर साहब, तुहाडा बाज टीवी दे उत्ते ते अमेरिका दे विच बहुत निघा स्वागत है। बहुत बहुत धन्यवाद, बहुत बहुत सत्कार जी बाज टीवी का कि तुसी मेरे स्रोतियां नाल मैनूं रूबरू करा रहे हो। तो मैनूं भी बड़ा चंगा लग रहा तुहाडे नाल गलबात करके, क्योंकि हरविंदर रियाड़ साहब नाल मेरा बहुत प्यार सी, बड़ी सांझ सीगी ते मैनूं भी खुशी हो रही कि उन्हां दी बेटी अज मेरी इंटरव्यू कर रही है। सो मैनूं बड़ा चंगा लगा, बहुत धन्यवाद, थैंक यू जी। इंटरव्यू शुरू करन तो पहला सिंस तुसी पापा दा मेंशन कीता है, सरदार हरविंदर सिंह रियाड़ जो कि गीतकारी ना ते गायकी दे नाल काफी चिर जुड़े रहे ने। हां जी हां जी बिल्कुल। ते तुसी पहला भी मेंशन कीता सीगा कि उन्हां नाल तुहाडे चंगे संबंध रहे ने। सो सब तो पहला मैं तुहानूं रिक्वेस्ट करना चाहूंगी कि जे तुसी कोई इदां दी मैमरी उन्हां नाल अपनी शेयर करो ते साडे दर्शकां नूं दसो कि तुहाडे दोवां दा रिश्ता जो सी ओह कैसा सी। जदों असी पहली बारी झांझर दी छनकार एक प्रोग्राम सीगा टी सीरीज, उस बहुत सारे बिग स्टार ही सीगे, एक मैं ही नवा कलाकार सीगा। तो मैनूं याद है कि जदों शूटिंग हो रही सी सरदूर सिकंदर साहब दी जां हंस भाजी दी, ਤਾਂ ਮੈਨੂੰ ਇੱਕ ਨਵਾਂ ਜਿਹਾ ਆਰਟਿਸਟ ਸਮਝ ਕੇ ਵੀ ਚੱਲ ਵੀ ਕਾਕਾ ਤੂੰ ਦੇਖ ਇਹਨਾਂ ਨੂੰ ਤਾਂ ਤੈਨੂੰ ਫਿਰ ਮੌਕਾ ਦੇਵਾਂਗੇ ਨਾ, ਇੱਦਾਂ ਸ਼ੂਟਿੰਗ ਹੁੰਦੀ ਹੈ। ਮੈਂ ਇੰਨਾ ਨਵਾਂ ਸੀ ਨਾ, ਤਾਂ ਮੇਰੇ ਕੋਲ ਚੱਜ ਦੇ ਕੋਲ ਕੱਪੜੇ ਸੀ ਕੋਈ ਉੱਥੇ ਸ਼ੂਟਿੰਗ 'ਚ ਪਾਉਣ ਲਈ, ਜਿੱਦਾਂ ਦੇ ਮੈਨੂੰ ਮਿਲੇ ਇੱਕ ਦੂਜੇ ਤੋਂ ਉਧਾਰੇ ਦੋਸਤਾਂ ਤੋਂ ਫੜ ਫੜ ਕੇ ਲਗਿਆ। ਪਰ ਮੈਂ ਜਦੋਂ ਵੀ ਸ਼ੂਟਿੰਗ ਕਰਦਾ ਸੀ ਮੈਨੂੰ ਜਦੋਂ ਕਹਿੰਦੇ ਸੀ ਵੀ ਚਲੋ ਵੀ ਹੁਣ ਉਦੋਂ ਸਕੂਲ ਦੀ ਰਿਕਾਰਡਿੰਗ ਹੁੰਦੀ ਸੀ, ਸਕੂਲ ਲੱਗਦਾ ਸੀ ਤਾਂ ਤੁਸੀਂ ਐਕਟਿੰਗ ਕਰਨੀ ਇੰਟਰੈਕਟ, ਅਤੇ ਮੈਂ ਭੁੱਲ ਜਾਂਦਾ ਸੀਗਾ, ਮੈਂ ਨਰਵਸ ਹੋ ਜਾਂਦਾ ਸੀ। ਮੈਨੂੰ 2-3 ਵਾਰੀ ਉੱਥੇ ਜਿਹੜੇ ਡਾਇਰੈਕਟਰ ਸੀ ਉਹਨਾਂ ਨੇ ਡਾਂਟ ਵੀ ਦਿੱਤਾ ਵੀ ਤੂੰ ਚਲੋ ਤੂੰ ਡਰ ਜਾਣਾ ਅਤੇ ਦੁਬਾਰਾ ਤੇਰੀ ਰਿਕਾਰਡਿੰਗ ਕਰਾਂਗੇ। ਸੋ ਉਦੋਂ ਹਰਵਿੰਦਰ ਰਿਆੜ ਭਾਅ ਜੀ, ਸ਼ਮਸ਼ੇਰ ਸੰਧੂ ਹੋਣੀ ਜਾਂ ਮਦਨ ਜਲੰਧਰੀ ਹੋਣੀ, ਇਹ ਮੇਰੇ ਲਾਗੇ ਛਾਗੇ ਮੇਰੇ ਮੇਰੇ ਨਾਲ ਹੀ ਇਰਦ ਗਿਰਦ ਹੁੰਦੇ ਸੀ ਨਾ,
ਤੇ ਇਹਨਾਂ ਨੇ ਮੈਨੂੰ ਬੜਾ ਪੁਸ਼ ਕਰਨਾ, ਹੌਸਲਾ ਦੇਣਾ, ਨਹੀਂ ਯਾਰ ਸਾਰੇ ਇੱਦਾਂ ਹੀ ਬਣੇ ਆ, ਉਹ ਯਾਰ ਸਰਦੂਰ ਭਾਅ ਜੀ ਵੀ ਇੱਦਾਂ ਕਰਦੇ ਹੁੰਦੇ ਸੀ, ਜਾਣੀ ਮੈਨੂੰ ਹੌਸਲਾ ਦੇਣਾ ਦੇਣਾ। ਉਸ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ 2-4-5 ਦਿਨ ਉਹਨਾਂ ਦੀ ਸ਼ੂਟਿੰਗ ਦੇਖਦਾ ਰਿਹਾ ਅਤੇ ਮੈਂ ਇਸ ਕਾਬਲ ਹੋ ਸਕਿਆ ਕਿ ਮੈਂ ਸ਼ੂਟ ਕਰ ਸਕਾਂ। ਸੋ ਕਈ ਮੇਲਿਆਂ ਦੇ ਵਿੱਚ, ਸੱਭਿਆਚਾਰਕ ਮੇਲਿਆਂ ਦੇ ਵਿੱਚ ਰਿਆੜ ਸਾਹਿਬ ਨਾਲ ਅਸੀਂ ਸਟੇਜਾਂ ਸਾਂਝੀਆਂ ਕੀਤੀਆਂ। ਮੈਂ ਉਹਨਾਂ ਦੀ ਸ਼ਾਇਰੀ ਦਾ, ਉਹਨਾਂ ਦੀ ਪੇਸ਼ਕਾਰੀ ਦਾ ਸ਼ੁਰੂ ਤੋਂ ਕਾਇਲ ਹੁੰਦਾ ਸੀ, ਯਾਰ ਵੀ ਕਿੰਨਾ ਅੱਛਾ ਬੋਲਦੇ ਨੇ, ਕੀਲ ਕੇ ਰੱਖ ਦਿੰਦੇ ਹੈ ਨਾ। ਸੋ ਕਈ ਪ੍ਰੋਗਰਾਮਾਂ 'ਚ ਉਹਨਾਂ ਨੇ ਮੈਨੂੰ ਇੰਟਰਡਿਊਸ ਕਰਾਇਆ। ਸੋ ਮੈਂ ਆਪਣੇ ਆਪ ਨੂੰ ਲੱਕੀ ਸਮਝਦਾ ਕਿ ਇੱਦਾਂ ਦੀ ਰੂਹ ਦੇ ਨਾਲ ਮੇਰਾ ਵਾਹ ਵਸਦਾ ਰਿਹਾ। ਔਰ ਵੱਡੀ ਗੱਲ ਹੋਰ ਵੀ ਹੈ ਕਿ ਮੇਰਾ ਵੀ ਨਾਂ ਹਰਵਿੰਦਰ ਆ, ਸੇਮ ਸਪੈਲਿੰਗ, ਮੇਰਾ ਨਾਂ ਹਰਵਿੰਦਰ ਕੁਮਾਰ, ਉਹਨਾਂ ਦਾ ਹਰਵਿੰਦਰ ਰਿਹਾ। ਸੋ ਸੇਮ ਸਾਡਾ ਨਾਮ ਆ, ਇਸ ਕਰਕੇ ਵੀ ਮੈਂ ਉਹ ਮੇਰੇ ਬੜੇ ਦਿਲ ਦੇ ਨੇੜੇ ਸੀ, ਕਿਉਂਕਿ ਸਾਨੂੰ ਲੱਗਦਾ ਸੀ ਯਾਰ ਮੇਰੇ ਸੇਮ ਸਪੈਲਿੰਗ ਉਹਨਾਂ ਦੇ ਨਾਲ ਹੈ, ਮਿਲਦੇ ਜੁਲਦੇ। ਜੀ ਜੀ ਜੀ, ਇਹ ਬਹੁਤ ਇੱਕ ਨਵਾਂ ਫੈਕਟ ਆ ਜੋ ਮੈਨੂੰ ਪਤਾ ਲੱਗਾ ਵੀ ਤੁਹਾਡਾ ਅਸਲੀ ਨਾਮ ਜੋ ਹੈ ਉਹ ਹਰਵਿੰਦਰ ਆ। ਅਤੇ ਬਹੁਤ ਹੀ ਮਾਣ ਵੀ ਮਹਿਸੂਸ ਹੁੰਦਾ ਆ ਕਿ ਅੱਜ ਜਦੋਂ ਮੈਂ ਤੁਹਾਡੇ ਨਾਲ ਮਿਲੀ ਹਾਂ ਅਤੇ ਮੈਨੂੰ ਕੋਈ ਓਪਰਾ ਨਹੀਂ ਫੀਲ ਹੋਇਆ, ਜਿਵੇਂ ਮੈਂ ਕਿਸੇ ਇੱਕ ਵੱਡੇ ਸਟਾਰ ਨੂੰ, ਇੱਕ ਇੱਡੀ ਵੱਡੀ ਸ਼ਖਸੀਅਤ ਨੂੰ ਮਿਲ ਰਹੀ ਹਾਂ। ਅਤੇ ਬਹੁਤ ਬਹੁਤ ਮਾਣ ਆ ਸਾਨੂੰ ਤੁਹਾਡੇ 'ਤੇ। ਅਤੇ ਤੁਸੀਂ ਗੱਲ ਕੀਤੀ ਵੀ ਜਦੋਂ ਤੁਸੀਂ ਸਿੰਗਿੰਗ ਸਟਾਰਟ ਕੀਤੀ ਸੀ ਤੁਹਾਡਾ ਕੋਈ ਬੈਕਗਰਾਊਂਡ ਨਹੀਂ ਸੀ ਸਿੰਗਿੰਗ, ਅਤੇ ਹਰ ਇੱਕ ਇਨਸਾਨ ਦੀ ਇੱਕ ਜਰਨੀ ਹੁੰਦੀ ਆ, ਇੱਕ ਉਹਦਾ ਸਫ਼ਰ ਹੁੰਦਾ ਆ ਜੋ ਉਸ ਇਨਸਾਨ ਨੂੰ 0 to 100 ਤੱਕ ਲੈ ਕੇ ਜਾਂਦਾ। ਸੋ ਇੱਕ ਐਸੀ ਬੈਕਗਰਾਊਂਡ ਤੋਂ ਆਉਣਾ ਜਿੱਥੇ ਸਿੰਗਿੰਗ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀਗਾ, ਅਤੇ ਅੱਜ ਇੱਕ ਐਸੀ ਜ਼ਿੰਦਗੀ ਜੀਣਾ ਜਿਹਦੇ ਵਿੱਚ ਮਿਊਜ਼ਿਕ ਹੀ ਤੁਹਾਡੀ ਪੂਰੀ ਦੀ ਪੂਰੀ ਆਈਡੈਂਟੀ ਹੈ, ਉਸ ਜਰਨੀ ਬਾਰੇ ਸਾਡੀ ਆਡੀਅੰਸ ਨੂੰ ਜ਼ਰੂਰ ਦੱਸੋ। ਹਾਂਜੀ, ਮੇਰੇ ਫੈਮਿਲੀ ਦੇ ਵਿੱਚ ਕੋਈ ਨਹੀਂ ਸੀ ਗਾਉਂਦਾ, ਬਸ ਮੈਨੂੰ ਕਿਤੋਂ ਪਤਾ ਨਹੀਂ ਚਿਣ ਕਿੱਥੋਂ ਲੱਗ ਗਈ। ਸਕੂਲ ਟਾਈਮ 'ਚ ਮੈਂ ਬਾਲ ਸਭਾ ਦੇ ਵਿੱਚ ਕਿਤੇ ਗਾਉਣਾ ਅਤੇ ਮੈਨੂੰ ਵਾਹਵਾ ਮਿਲ ਜਾਣੀ, ਕੁੱਟ ਤੋਂ ਵੱਜ ਜਾਣਾ, ਕਿਉਂਕਿ ਪੜ੍ਹਨ ਪੜ੍ਹਨ ਨੂੰ ਮੈਂ ਠੀਕ ਠਾਕ ਹੀ ਸੀਗਾ। ਸਕੂਲ ਟਾਈਮ 'ਚ ਵੀ ਇੱਦਾਂ ਸੀ ਤਾਂ ਕਾਲਜ ਟਾਈਮ ਵਿੱਚ ਇੱਦਾਂ ਸੀ, ਲੇਕਿਨ ਆ ਕਿ ਜਿਹੜਾ ਗਾਣੇ ਨਾਲ ਮੈਨੂੰ ਕੁਦਰਤੀ ਸ਼ੁਰੂ ਤੋਂ ਪਿਆਰ ਸੀ। ਮੇਰੇ ਫੈਮਿਲੀ 'ਚ ਕੋਈ ਨਹੀਂ ਗਾਉਂਦਾ, ਡੈਡ ਮੇਰਿਆਂ ਨੂੰ ਜ਼ਰੂਰ ਉਹ ਕੰਨ ਰੱਸੀ ਸੀ ਜਿਹਨੂੰ ਕਹਿੰਦੇ ਵੀ ਸੁਣਨਾ ਆਉਂਦਾ ਸੀ ਉਹਨਾਂ ਨੂੰ। ਜਦੋਂ ਮੈਂ ਕਿਤੇ ਗਾਉਂਦਾ ਹੁੰਦਾ ਸੀ ਇਕੱਲਾ ਤੋਂ ਇਕੱਲਾ ਇੱਧਰ ਲਾਗੇ ਛਾਗੇ ਨਾ, ਤਾਂ ਉਹਨਾਂ ਨੇ ਸੁਣ ਲੈਣਾ ਤਾਂ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕਰਨਾ ਵੀ ਤੂੰ, ਤੇਰਾ ਸੁਰ ਠੀਕ ਆ, ਤੂੰ ਅੱਛਾ ਗਾਉਣਾ। ਸੋ ਡੈਡ ਨੇ ਮੈਨੂੰ ਹਮੇਸ਼ਾ ਹੱਲਾਸ਼ੇਰੀ ਮੈਨੂੰ ਦਿੱਤੀ। ਕਾਲਜ ਵਿੱਚ ਆ ਗਿਆ, ਕਾਲਜ ਦੇ ਵਿੱਚ ਹੁੰਦਾ ਪਹਿਲਾ ਫੰਕਸ਼ਨ ਹੁੰਦਾ, ਟੈਲੈਂਟ ਫੰਕਸ਼ਨ ਚੱਲਦਾ, ਉਹਦੇ ਵਿੱਚ ਵੀ ਬੜੇ ਡਰਦੇ ਡਰਦੇ ਨੇ ਗਾਇਆ, ਲੇਕਿਨ ਮੈਂ ਫਸਟ ਆ ਗਿਆ। ਸੋ ਉਸ ਤੋਂ ਬਾਅਦ ਫਿਰ 4-5 ਸਾਲ ਕਾਲਜ ਵਿੱਚ ਰਹੇ ਹਾਂ, ਇੰਟਰ ਕਾਲਜ ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਵੱਲੋਂ ਰੀਪ੍ਰਜੈਂਟ ਕਰਦੇ ਹਾਂ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ। ਫਿਰ ਆਪਣੇ ਕਾਲਜ ਵੱਲੋਂ ਇੰਟਰ ਕਾਲਜ ਕੰਪੀਟੀਸ਼ਨ ਲੜਦਾ ਰਿਹਾ। ਹੌਲੀ ਹੌਲੀ ਮੈਨੂੰ ਖੁਦ ਨਹੀਂ ਪਤਾ ਲੱਗਾ ਕਿ ਮੇਰੀ ਲਾਈਨ ਜਾਂ ਮੇਰਾ ਪ੍ਰੋਫੈਸ਼ਨ ਇਹ ਕਦੋਂ ਬਣ ਗਿਆ। ਮੈਂ ਤਾਂ ਐਜ ਏ ਸ਼ੌਕੀਆ ਤੌਰ 'ਤੇ ਗਾਇਕੀ ਨੂੰ ਸ਼ੁਰੂ ਕੀਤਾ ਸੀਗਾ, ਫਿਰ ਮੈਨੂੰ ਇੱਦਾਂ ਹੀ ਹੌਲੀ ਹੌਲੀ ਧੱਕੇ ਖਾਂਦਿਆਂ ਖਾਂਦਿਆਂ ਨੂੰ ਕਹਿ ਲਓ, ਕਾਲਜ ਛੱਡਿਆ ਨਾ ਬੰਦਾ ਸੋਚਦਾ ਹੁਣ ਕਰਨਾ ਕੀ ਆ, ਰੋਜ਼ੀ ਰੋਟੀ ਲਈ ਕੀ ਕਰਨਾ, ਕੰਮ ਕੋਈ ਹੋਰ ਆਉਂਦਾ ਨਹੀਂ ਸੀ। ਫਿਰ ਮਦਨ ਜਲੰਧਰੀ ਸਾਹਿਬ ਨੇ, ਗੀਤਕਾਰ, ਉਹਨਾਂ ਨੇ ਮੈਨੂੰ ਰਿਕਾਰਡ ਕੀਤਾ ਸੀ ਪਹਿਲੀ ਵਾਰੀ। ਇਹ ਵੀ ਕਾਫੀ ਲੰਬੀ ਕਹਾਣੀ ਆ ਕਿ ਉਹਨਾਂ ਨੇ ਮੈਨੂੰ ਕਿੱਦਾਂ ਲੱਭਿਆ, ਮੇਰੀ ਕੋਈ ਕੈਸਟ ਸੀ ਉਹਨਾਂ ਨੇ ਸੁਣੀ, ਉੱਦਾਂ ਹੀ ਕਿਸੇ ਕੋਲ ਮਾਰਕੀਟ ਵਿੱਚ ਆਈ ਕੈਸਟ ਨਹੀਂ, ਜਿਵੇਂ ਉੱਦਾਂ ਹੀ ਆਪਾਂ ਕੋਈ ਵਾਕਮੈਨ 'ਤੇ ਰਿਕਾਰਡ ਕਰ ਲਈਏ ਕੁਛ, ਉਹ ਕਿਸੇ ਨੇ ਮੇਰੇ ਦੋਸਤ ਕੋਲ ਉਹਨਾਂ ਨੇ ਸੁਣਿਆ ਸੀ ਅਤੇ ਕਹਿੰਦੇ ਯਾਰ ਇਹ ਮੁੰਡਾ ਚੰਗਾ ਗਾਉਂਦਾ ਅਤੇ ਇਹਨੂੰ ਕਿਤੇ ਮਿਲਾਓ। ਫਿਰ ਚਲੋ ਮਿਲੇ, 2 ਸਾਲ ਮੁਲਾਕਾਤਾਂ ਹੁੰਦੀਆਂ ਰਹੀਆਂ, ਗਾਣੇ ਲੱਭੇ, ਕੰਪੋਜੀਸ਼ਨਾਂ ਬਣਾਈਆਂ ਉਹਦੀਆਂ। ਫਿਰ ਚੰਡੀਗੜ੍ਹ ਜਾ ਕੇ ਉਹਦੀ ਰਿਕਾਰਡਿੰਗ ਹੋਈ ਅਤੇ ਉਹ ਪਹਿਲੀ ਐਲਬਮ ਸੀ ਹੁਣ ਤੇਰੀ ਨਿਗਾਹ ਬਦਲ ਗਈ। ਅਤੇ ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਨਿਗਾਹ ਨੁਗਾਹ ਤਾਂ ਨਹੀਂ ਬਦਲੀ, ਪਰ ਉਸ ਐਲਬਮ ਨੇ ਮੇਰਾ ਟਾਈਮ ਬਦਲ ਦਿੱਤਾ, ਮੇਰਾ ਸਮਾਂ ਬਦਲ ਗਿਆ। ਅਤੇ ਜਿੱਥੇ ਮੈਨੂੰ ਕੋਈ ਜਾਣਦਾ ਨਹੀਂ ਸੀ ਉੱਥੇ ਮੈਨੂੰ ਲੋਕ ਜਾਣਨ ਲੱਗ ਪਏ, ਪਛਾਣਨ ਲੱਗ ਪਏ, ਅਤੇ ਮੈਨੂੰ ਸ਼ੋਅ ਮਿਲਣ ਲੱਗ ਪਿਆ, ਲਾਈਵ ਸ਼ੋਅ, ਅਤੇ ਮੇਰੀ ਹਾਲਤ, ਮੇਰੀ ਗਰੀਬੀ ਜਿਹੜੀ ਉਹ ਚੱਕੀ ਗਈ। ਸੋ ਇੱਦਾਂ ਮੈਂ ਇਸ ਦੌਰ ਗਾਇਕੀ ਦੇ ਦੌਰ 'ਚ ਆ ਗਿਆ। ਜੀ, ਅਤੇ ਜਿੱਥੇ ਆਪਾਂ ਸਮੇਂ ਦੀ ਗੱਲ ਕਰਦੇ ਹਾਂ, ਮੈਂ ਇਹ ਮੰਨਦੀ ਹਾਂ ਕਿ ਜਿਹੜੀ ਤੁਹਾਡੀ ਸਿੰਗਿੰਗ ਆ ਉਹ ਸਦਾ ਬਹਾਰ ਸਿੰਗਿੰਗ ਆ, ਇੱਕ ਸਦਾ ਬਹਾਰ ਗਾਇਕੀ ਜੋ ਹੁੰਦੀ ਆ, ਜੋ ਆਪਾਂ ਅਸੀਂ ਛੋਟੇ ਹੁੰਦੇ ਵੀ ਤੁਹਾਡੇ ਗੀਤ ਸੁਣਦੇ ਸੀਗੇ, ਹੁਣ ਵੀ ਤੁਹਾਡੇ ਗੀਤ ਸੁਣਦੇ ਹਾਂ, ਭਾਵੇਂ ਉਹ ਸਾਹ ਤੋਂ ਲੈ ਕੇ ਜੋ ਤੁਹਾਡਾ ਇਸ ਸਾਲ ਗਾਣਾ ਆਇਆ ਝੁਮਕੇ ਤੱਕ, ਸਾਰੇ ਗਾਣੇ ਜੋ ਨੇ ਉਹ ਬਹੁਤ ਹੀ ਪਿਆਰੇ, ਬਹੁਤ ਹੀ ਮਿੱਠੇ ਹੁੰਦੇ ਨੇ। ਪਰ ਇੱਕ ਐਸਾ ਦੌਰ ਵੀ ਆਇਆ ਸੀਗਾ ਜਦੋਂ ਪੰਜਾਬੀ ਇੰਡਸਟਰੀ ਦੇ ਵਿੱਚ ਪੋਪ ਮਿਊਜ਼ਿਕ ਜਿਹੜਾ ਸੀਗਾ ਉਹ ਟ੍ਰਾਂਜ਼ੀਸ਼ਨ ਜੋ ਸੀ ਉਹ ਬਹੁਤ ਹੀ ਵੱਡੀ ਸੀ, ਅਤੇ ਉਸ ਟ੍ਰਾਂਜ਼ੀਸ਼ਨ ਕਰਕੇ ਤੁਹਾਡੀ ਗਾਇਕੀ 'ਤੇ, ਤੁਹਾਡੇ ਕਰੀਅਰ 'ਤੇ ਕੀ ਅਸਰ ਪਿਆ, ਅਤੇ ਉਸਨੂੰ ਤੁਸੀਂ ਕਿੱਦਾਂ ਹੈਂਡਲ ਕੀਤਾ ਕਿ ਤੁਸੀਂ ਵੀ ਉਸ ਪੋਪ ਕਲਚਰ ਦੇ ਵਿੱਚ ਟ੍ਰਾਂਜ਼ੀਸ਼ਨ ਲਿਆ ਕਿ ਤੁਸੀਂ ਆਪਣੀ ਗਾਇਕੀ ਉਹ ਸੇਮ ਹੀ ਰੱਖੀ? ਦੇਖੋ ਨਾ, ਇਮੇਜ ਬਣ ਜਾਂਦੀ ਹੈ ਸਿੰਗਰ ਦੀ, ਜਿੱਦਾਂ ਦੇ ਵੀ ਉਹ ਪਰਫੋਰਮ ਕਰਦਾ ਜਾਂ ਜਿੱਦਾਂ ਦੇ ਵੀ ਉਹ ਗੀਤ ਗਾਉਂਦਾ ਆ। ਮੈਂ ਹਰ ਰੰਗ ਦਾ ਵੈਸੇ ਤਾਂ ਗੀਤ ਗਾਇਆ ਪਹਿਲੀ ਐਲਬਮ ਤੋਂ ਹੀ,
ਇਹ ਨਹੀਂ ਕਿ ਵੀ ਮੈਂ ਸੈਡ ਅਤੇ ਰੋਮੈਂਟਿਕ ਹੀ ਸਾਰੇ ਗੀਤ ਗਾਏ, ਮੈਂ ਸੋਸ਼ਲ ਵੀ ਗਾਏ, ਮੈਂ ਬੀਟ ਸੌਂਗ ਵੀ ਗਾਏ ਆ। ਮੇਰੇ ਨਾਲ ਹੋਇਆ ਇਹ ਆ ਕਿ ਜਿਹੜੀ ਵੀ ਕੰਪਨੀ ਮੈਨੂੰ ਰਿਕਾਰਡ ਕਰਦੀ ਸੀ ਨਾ, ਉਹਨਾਂ ਨੂੰ ਇਹ ਲੱਗਦਾ ਸੀ ਯਾਰ ਇਹਦਾ ਸੈਡ ਗਾਣਾ ਜਿਹੜਾ ਲੋਕ ਬਹੁਤ ਸੁਣਦੇ ਆ, ਉਹਨਾਂ ਨੇ ਪਹਿਲਾਂ ਵੀਡੀਓ ਮੇਰੇ ਸੈਡ ਅਤੇ ਰੋਮੈਂਟਿਕ ਦੇ ਬਣਾ ਲੈਣੇ, ਬੀਟ ਗਾਣੇ ਨੂੰ ਵੀਡੀਓ ਨਹੀਂ ਕਰਨਾ। ਇਸ ਕਰਕੇ ਜਿਹੜੇ ਮੇਰੇ ਬੀਟ ਗਾਣੇ ਸੀ ਉਹ ਲੁਕੇ ਰਹਿੰਦੇ ਸੀ। ਮੈਂ ਵੀ ਕਈ ਜਿੱਦਾਂ ਬੀਬਾ ਮੁੰਡਾ ਵਿਗੜ ਗਿਆ ਕਿ ਤੇਰੇ ਕਰਕੇ ਨਹੀਂ, ਉਦੋਂ ਦਾ ਜਿਹੜਾ ਮਿਊਜ਼ਿਕ ਚੱਲਦਾ ਸੀ ਅਤੇ ਉਹਦੇ ਵਿੱਚ ਰੈਪ ਜਿਹਾ ਵੀ ਆ, ਥੋੜ੍ਹਾ ਜਿਹਾ ਵੈਸਟਰਨ ਮਿਊਜ਼ਿਕ ਆ, ਅਸੀਂ ਵੀ ਤਜਰਬੇ ਕਰਦੇ ਰਹੇ ਹਾਂ ਨਾਲ ਕਿ ਵੀ ਇੱਦਾਂ ਦੇ ਗਾਣੇ। ਉਹ ਮੇਰਾ ਗਾਣਾ ਹਿੱਟ ਵੀ ਬਹੁਤ ਹੋਇਆ ਸੀ, ਹੋਰ ਵੀ ਬਹੁਤ ਸਾਰੇ ਗਾਣੇ ਆ, ਲੱਕ ਮਿੱਤਰਾਂ ਦੀ ਬੋਲੀ ਅਤੇ ਹਲਾ, ਹੋਰ ਇੱਦਾਂ ਦੇ ਗਾਣੇ ਜਿਹਦੇ ਵਿੱਚ ਅਸੀਂ ਪੋਪ ਮਿਊਜ਼ਿਕ ਯੂਜ਼ ਕੀਤਾ ਸੀ। ਲੇਕਿਨ ਮੈਂ ਕਦੇ ਆਪਣੀ ਗਾਇਕੀ ਨੂੰ ਨਹੀਂ ਚੇਂਜ ਕੀਤਾ, ਗਾਇਕੀ ਮੈਂ ਉਹੀ ਰੱਖੀ ਜਿਹੜੀ ਪੱਕੀ ਗਾਇਕੀ ਜਿਹਨੂੰ ਕਹਿ ਲਓ ਵੀ ਜਿਹ 'ਚ ਸੁਰ ਕਲਾਮ ਹੋਵੇ, ਇਹ ਨਾ ਕਿ ਐਵੇਂ ਢੋਲ ਦੀ ਬੀਟ 'ਤੇ ਸਿਰਫ ਆਵਾਜ਼ ਸਿੱਟੀ ਜਾਓ ਸਿਰਫ, ਵੀ ਉਹ 'ਚ ਗਾਉਣਾ ਵਜਾਉਣਾ ਕੁਛ ਹੋਵੇ ਨਾ। ਸੋ ਕਿਉਂਕਿ ਸਰਦੂਲ ਭਾਅ ਜੀ ਉਹਨਾਂ ਨੂੰ ਸੁਣਦੇ ਰਹੇ ਨਿੱਕੇ ਹੁੰਦੇ, ਅਤੇ ਚੰਗੀ ਗਾਇਕੀ ਨੂੰ ਸੁਣਿਆ ਅਤੇ ਚੰਗੀ ਗਾਇਕੀ ਗਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਦੇਖੋ ਜਿਹੜਾ ਬੰਦਾ ਜ਼ਿਆਦਾ ਬੀਟ ਸੌਂਗ ਗਾਉਂਦਾ ਆ ਉਹਦੇ ਕੋਲ ਵਿਆਹਾਂ ਦੇ ਸੀਜ਼ਨ 'ਚ ਪ੍ਰੋਗਰਾਮ ਥੋੜ੍ਹੇ ਜ਼ਿਆਦਾ ਹੋ ਸਕਦੇ ਆ, ਪਰ ਜਿਹੜਾ ਸੈਡ ਰੋਮੈਂਟਿਕ ਸੋਸ਼ਲ ਬੀਟ ਸਾਰੇ ਗਾਉਂਦਾ ਉਹਦੇ ਕੋਲ ਸਾਰਾ ਸਾਲ ਹੀ ਉੱਦਾਂ ਦੇ ਰਹਿੰਦੇ ਆ, ਕੋਈ ਸਾਡੀ ਐਵਰੇਜ ਉਨੀ ਹੋ ਜਾਂਦੀ ਹੈ ਜਿੰਨੀ ਕੁ ਉਹਨਾਂ ਦੀ ਆ। ਸੋ ਸਾਨੂੰ ਬਹੁਤਾ ਫਰਕ ਨਹੀਂ ਪਿਆ, ਤਾਂ ਹੀ ਤਾਂ ਅੱਜ ਸਾਡਾ ਕਰੀਅਰ 20-22 ਸਾਲ ਦਾ ਹੋ ਗਿਆ, ਅਤੇ ਅੱਜ ਵੀ ਦੇਖੋ ਉਨੇ ਹੀ ਪ੍ਰੋਗਰਾਮ ਕਰਦੇ ਹਾਂ ਅਸੀਂ ਜਿੰਨੇ ਅਸੀਂ ਪਹਿਲੀ ਐਲਬਮ ਤੋਂ ਕਰਦੇ ਸੀ। ਅਬਰੋਡ ਸ਼ੋ ਲੱਗਦੇ ਨੇ, ਇੰਡੀਆ 'ਚ ਵੀ ਅਸੀਂ ਜਦੋਂ ਜਾਂਦੇ ਹਾਂ ਸ਼ੋ ਲੱਗਦੇ ਨੇ, ਅਤੇ ਬਹੁਤ ਵਧੀਆ ਮਾਲਕ ਨੇ ਸਾਡੀ ਸੁਣੀ ਆ, ਔਰ ਲੋਕ ਜਿਹੜੇ ਪਿਆਰ ਕਰਨ ਵਾਲੇ ਆ ਉਹ ਅਜੇ ਤੱਕ ਪਿਆਰ ਕਰਦੇ ਆ। ਜੀ ਬਿਲਕੁਲ, ਤੁਸੀਂ ਸ਼ੋਜ਼ ਦੀ ਗੱਲ ਕੀਤੀ ਹੈ ਅਤੇ ਇਸ ਕਰਕੇ ਆਪਾਂ ਤੁਹਾਡੇ ਅਮੈਰੀਕਾ ਦੇ ਟੂਰ ਦੀ ਗੱਲ ਵੀ ਕਰਾਂਗੇ, ਪਰ ਉਹ ਗੱਲ ਆਪਾਂ ਕਰਾਂਗੇ ਬ੍ਰੇਕ ਤੋਂ ਬਾਅਦ। ਸੋ ਤੁਸੀਂ ਸਾਰੇ ਸਾਡੇ ਨਾਲ ਜੁੜੇ ਰਹੋ, ਅਸੀਂ ਜਲਦੀ ਵਾਪਸ ਆਵਾਂਗੇ ਅਤੇ ਕਲੇਰ ਜੀ ਦੇ ਨਾਲ ਹੋਰ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ। ਜੇਕਰ ਤੁਸੀਂ ਆਪਣੇ ਸੁਪਨਿਆਂ ਦੇ ਘਰ ਦੀ ਤਲਾਸ਼ ਵਿੱਚ ਹੋ ਤਾਂ ਹੁਣ ਤੁਹਾਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ। ਅਸੀਂ ਤੁਹਾਨੂੰ ਨਿਊਯਾਰਕ ਵਿੱਚ ਵਾਜਿਬ ਰੇਟ ਤੇ ਸਾਫ ਸੁਥਰਾ ਘਰ ਬਣਾ ਕੇ ਅਤੇ ਰੀਨੋਵੇਟ ਕਰਕੇ ਦੇਵਾਂਗੇ। ਜੀ ਹਾਂ, ਸਾਡੇ ਕੋਲ ਨਿਊਯਾਰਕ ਵਿੱਚ ਕਈ ਘਰ ਬਿਲਕੁਲ ਤਿਆਰ ਪਏ ਨੇ। ਫਿਰ ਦੇਰ ਕਿਸ ਗੱਲ ਦੀ, ਕਾਲ ਕਰਨ ਲਈ ਡਾਇਲ ਕਰੋ 9172250888 ਤੇ। ਅਸ਼ੋਕ ਮਾਹੀ ਜੀ ਤੁਹਾਡੇ ਲਈ ਆਪਣੇ ਘਰ ਦੇ ਸੁਪਨੇ ਨੂੰ ਪੂਰਾ ਕਰਨ ਵਿੱਚ ਤੁਹਾਡੀ ਮਦਦ ਕਰਨਗੇ। ਪੂਰੇ ਅਮਰੀਕਾ ਵਿੱਚ ਕਿਸੇ ਵੀ ਤਰ੍ਹਾਂ ਦੇ ਟਰੱਕ ਟ੍ਰੇਲਰ, ਫਲੈਟ ਬੈਡ, ਰੈਫਰੀਜਰੇਟਰ ਐਂਡ ਡਰਾਈਵ ਵੈਨ, ਟਰੈਕਟਰ ਆਦਿ ਸੇਵਾਵਾਂ ਵਾਸਤੇ ਕਾਲ ਟ੍ਰੇਲਰ ਐਂਡ ਲੀਜ਼ਿੰਗ ਕੰਪਨੀ ਨਾਲ ਸੰਪਰਕ ਕਰੋ। ਕਾਲ ਟ੍ਰੇਲਰ ਕੋਲ 2018-19 ਅਤੇ 20 ਦੇ ਘੱਟ ਮਾਈਲੇਜ ਵਾਲੇ ਟਰੱਕ ਖਰੀਦਣ ਵਾਸਤੇ ਉਪਲਬਧ ਹਨ। ਕਾਲ ਟ੍ਰੇਲਰ ਕੋਲ ਵੈਨਗਾਰਡ ਦੀ ਪੂਰੇ ਕੈਲੀਫੋਰਨੀਆ ਦੀ ਡੀਲਰਸ਼ਿਪ ਹੈ। ਅਸੀਂ ਸਾਰੇ ਅਮਰੀਕਾ ਵਿੱਚ ਸੇਵਾਵਾਂ ਪ੍ਰਦਾਨ ਕਰਦੇ ਹਾਂ। ਕਾਲ ਟ੍ਰੇਲਰ ਕੋਲ ਇਨ ਹਾਊਸ ਫਾਈਨੈਂਸਿੰਗ ਦੀ ਸੁਵਿਧਾ ਵੀ ਹੈ ਉਪਲਬਧ। ਵਧੇਰੀ ਜਾਣਕਾਰੀ ਲਈ ਧਰਮਿੰਦਰ ਰੰਧਾਵਾ ਨੂੰ 9093515220 ਅਤੇ 9092407234 ਅਤੇ ਸਿਕੰਦਰ ਸਿੰਘ ਰੰਧਾਵਾ ਨੂੰ 9092407272 ਤੇ ਸੰਪਰਕ ਕਰੋ। ਤੁਸੀਂ ਹੇਠ ਲਿਖੇ ਪਤੇ ਦੇ ਉੱਤੇ ਵੀ ਸੰਪਰਕ ਕਰ ਸਕਦੇ ਹੋ। ਈਸਟ ਕੋਸਟ ਦੀ ਸ਼ਾਨਦਾਰ ਟਰੱਕਿੰਗ ਕੰਪਨੀ ਟਿੱਬੀ ਐਕਸਪ੍ਰੈਸ ਇੰਕ, ਨਿਊ ਜਰਸੀ, ਪੈਨਸਲਵੇਨੀਆ, ਓਹਾਈਓ, ਇੰਡੀਆਨਾ, ਕੰਟਕੀ ਵਾਸਤੇ ਪੱਕੇ ਅਤੇ ਬੈਂਕ ਐਂਡ ਫੋਰਥ ਲੋਡ ਡੈਡੀਕੇਟਡ ਰਨ ਐਂਡ ਹੁਕਅਪ ਡ੍ਰੌਪ ਦੀ ਸੁਵਿਧਾ। ਨਵੇਂ ਟਰੱਕ ਅਤੇ ਡਰਾਈਵਰਾਂ ਨੂੰ ਵਧੀਆ ਰੇਟ। 6 ਮਹੀਨੇ ਬਾਅਦ ਡਰਾਈਵਰ ਭਰਾਵਾਂ ਨੂੰ ਬੋਨਸ। ਸਵੇਰ ਤੋਂ ਸ਼ਾਮ ਤੱਕ ਲੋਕਲ ਕੰਮ ਕਰਨ ਵਾਲੇ ਡਰਾਈਵਰਾਂ ਵੀਰਾਂ ਨੂੰ $25 ਪ੍ਰਤੀ ਘੰਟਾ। ਨਿਊ ਜਰਸੀ, ਪੈਨਸਲਵੇਨੀਆ, ਓਹਾਈਓ, ਇੰਡੀਆਨਾ, ਕੰਟਕੀ ਵਾਸਤੇ ਲੋਕਲ ਕੰਮ ਲਈ ਡਰਾਈਵਰ ਵੀਰ ਸੰਪਰਕ ਕਰੋ। ਕਾਲ ਹੈਪੀ ਟਿੱਬੀ 6099474777। ਦਿਸ ਸ਼ੋਅ ਇਜ਼ ਬ੍ਰਾਟ ਟੂ ਯੂ ਬਾਈ ਅਸ਼ੋਕ ਮਾਹੀ, ਮਾਹੀ ਪੇਂਟਿੰਗ। ਆਪਾਂ ਬ੍ਰੇਕ ਤੋਂ ਪਹਿਲਾਂ ਗੱਲ ਕਰ ਰਹੇ ਸੀਗੇ ਸਟੇਜਿੰਗ ਦੀ, ਅਖਾੜਿਆਂ ਦੀ, ਜਾਂ ਫਿਰ ਜਿਹੜੇ ਸ਼ੋਜ਼ ਲੱਗਦੇ ਆ ਓਵਰਆਲ। ਸੋ ਉਹਦੇ ਚੱਲਦਿਆਂ ਤੁਸੀਂ ਸਾਡੇ ਦਰਸ਼ਕਾਂ ਨੂੰ, ਤੁਹਾਡਾ ਜੋ ਹੁਣ ਤੁਸੀਂ ਅਮੈਰੀਕਾ ਦਾ, ਕੈਨੇਡਾ ਦਾ ਟੂਰ ਕਰ ਰਹੇ ਹੋ, ਉਹਦੇ ਬਾਰੇ ਥੋੜ੍ਹਾ ਕੁਛ ਦੱਸੋ। ਹਾਂਜੀ, ਮੈਂ ਕੈਨੇਡਾ ਸ਼ੋ ਕਰਕੇ ਆਇਆ ਹੁਣ ਇੱਥੇ, ਤਾਂ ਮੇਰਾ ਵੈਸੇ ਇੱਕੋ ਹੀ ਪ੍ਰੋਗਰਾਮ ਸੀਗਾ, ਉਹ ਵੀ ਚੈਰਿਟੀ ਸ਼ੋਅ ਸੀਗਾ।
ਅਤੇ ਬਾਕੀ ਪਲੈਨ ਹੋ ਰਹੀ ਆ ਇੱਥੇ ਜਿਨ੍ਹਾਂ ਨਾਲ ਮੈਂ ਪਹਿਲਾਂ ਸ਼ੋਅ ਕਰਕੇ ਗਿਆ ਬਲਵਿੰਦਰ ਬਾਜਵਾ ਜੀ ਲਖਵੀਰ ਜੌਹਲ ਜਿਹੜੇ ਪ੍ਰਮੋਟਰ ਨੇ ਪੁਰਾਣੇ ਉਹਨਾਂ ਨਾਲ ਮੇਰੀ ਮੀਟਿੰਗ ਹੋਈ ਆ ਅਤੇ ਉਹ ਅੱਛਾ ਟੂਰ ਪਲੈਨ ਕਰ ਰਿਹਾ ਵੈਸੇ ਤਾਂ ਮੈਂ ਫੈਮਿਲੀ ਦੇ ਨਾਲ ਹੀ ਦੋ ਚਾਰ ਦਿਨ ਲਈ ਇੱਧਰ ਘੁੰਮਣ ਹੀ ਆਇਆ ਸੀਗਾ ਮੇਰਾ ਸਨਮਾਨ ਰੱਖਿਆ ਹੋਇਆ ਸੀ ਸ਼ੋਅ ਕਰਾਂਗੇ ਹੁਣ ਉਹਦੀ ਸਿਰਫ ਪਲੈਨਿੰਗ ਹੋਈ ਆ ਜੀ ਅਤੇ ਫਿਲਹਾਲ ਅਤੇ ਜੇ ਆਪਾਂ ਸ਼ੋਅਜ਼ ਦੀ ਗੱਲ ਕਰਦੇ ਹਾਂ ਅਕਸਰ ਨਾ ਕਈ ਵਾਰ ਆਪਣੇ ਪੰਜਾਬੀ ਜੋ ਬੈਕ ਹੋਮ ਵੀ ਨੇ ਇੰਡੀਆ ਦੇ ਵਿੱਚ ਵੀ ਨੇ ਕਈ ਵਾਰ ਉਹ ਕਹਿ ਦਿੰਦੇ ਨੇ ਵੀ ਬਾਹਰ ਜਾ ਕੇ ਜੋ ਆਪਣੇ ਬੰਦੇ ਨੇ ਉਹ ਚੇਂਜ ਹੋ ਜਾਂਦੇ ਨੇ ਉਹਨਾਂ ਦਾ ਪਿਆਰ ਕਿਸੇ ਨਾ ਕਿਸੇ ਤਰ੍ਹਾਂ ਘੱਟ ਜਾਂਦਾ ਹੈ ਕਿ ਤੁਸੀਂ ਕਦੇ ਮਹਿਸੂਸ ਕੀਤਾ ਵੀ ਜਿਹੜਾ ਪਿਆਰ ਤੁਹਾਡੀ ਆਡੀਅੰਸ ਨੇ ਤੁਹਾਨੂੰ ਇੰਡੀਆ ਦਿੱਤਾ ਆ ਉਹ ਇੱਥੇ ਦੀ ਆਡੀਅੰਸ ਦੇ ਪਿਆਰ ਨਾਲੋਂ ਵੱਧ ਹੋਵੇ ਜਾਂ ਫਿਰ ਉਹਦੇ ਵਿੱਚ ਕੋਈ ਇੱਥੇ ਸਗੋਂ ਵੱਧ ਮਿਲਦਾ ਪਿਆਰ ਕਿਉਂਕਿ ਇੰਡੀਆ ਦੇ ਵਿੱਚ ਤਾਂ ਆਮ ਤੌਰ 'ਤੇ ਅਖਾੜੇ ਲੱਗਦੇ ਰਹਿੰਦੇ ਆ ਕਿਸੇ ਨਾ ਕਿਸੇ ਪਿੰਡ ਕਿਸੇ ਨਾ ਕਿਸੇ ਸ਼ਹਿਰ ਅਤੇ ਸਾਨੂੰ ਜਿਹੜੀ ਆਡੀਅੰਸ ਜਾਂ ਸਾਡੇ ਸਰੋਤੇ ਹੁੰਦੇ ਨਾ ਉਹ ਸਾਨੂੰ ਮਿਲਦੇ ਰਹਿੰਦੇ ਇੱਥੇ ਹੁਣ ਮੈਂ 7 ਸਾਲ ਬਾਅਦ ਆਇਆ ਅਮੈਰੀਕਾ ਅਤੇ ਮੈਂ ਜਿੱਦਣ ਦਾ ਆਇਆ 3-4 ਦਿਨ ਤੋਂ ਮੇਰਾ ਲੰਚ ਬ੍ਰੇਕਫਾਸਟ ਡਿਨਰ ਸਾਰੇ ਬੁੱਕ ਹੋ ਰਹੇ ਆ ਹਰ ਕੋਈ ਮਿਲਣਾ ਚਾਹੁੰਦਾ ਨਾ ਅਤੇ ਮੈਂ ਵੀ ਕੋਸ਼ਿਸ਼ ਕਰਦਾ ਵੀ ਜਿੰਨੇ ਕੁ ਚਾਹੁਣ ਵਾਲੇ ਆ ਮੈਂ ਉਹਨਾਂ ਨੂੰ ਮਿਲਾਂ ਜ਼ਰੂਰ ਸੋ ਇੱਥੇ ਜਦੋਂ ਸ਼ੋਅ ਵੀ ਹੁੰਦਾ ਆ ਲੋਕ ਤੁਹਾਨੂੰ ਪਿੱਕ ਕਰਾਉਣ ਲਈ ਕਿੱਦਾਂ ਭੱਜਦੇ ਇੰਡੀਆ 'ਚ ਇੰਨੀ ਬਹੁਤੀ ਕੇਅਰ ਨਹੀਂ ਕਰਦੇ ਲੇਕਿਨ ਇੱਥੇ ਲੋਕ ਚਾਹੁੰਦੇ ਕਿ ਯਾਰ ਇਹ ਆਇਆ 6-7 ਸਾਲ ਬਾਅਦ ਅਤੇ ਅਸੀਂ ਜਿਹੜਾ ਆਪਣਾ ਫੇਵਰਟ ਸਿੰਗਰ ਆ ਕੋਈ ਵੀ ਆ ਮੇਰੇ ਤੋਂ ਇਲਾਵਾ ਵੀ ਤਾਂ ਉਹਨਾਂ ਪਿੱਕ ਕਰਾਈਏ ਉਹਨੂੰ ਮਿਲੀਏ ਉਹਨਾਂ ਗੱਲਾਂ ਕਰੀਏ ਸੋ ਬੜਾ ਪਿਆਰ ਦਿੰਦੇ ਨੇ ਬੜਾ ਐਪਰੀਸ਼ੀਏਟ ਕਰਦੇ ਨੇ ਮੈਨੂੰ ਲੱਗਦਾ ਵੀ ਇੰਡੀਆ ਤੋਂ ਵੀ ਵੱਧ ਇੱਥੇ ਜ਼ਿਆਦਾ ਲੋਕ ਪ੍ਰੇਮੀ ਬੈਠੇ ਨੇ ਔਰ ਪੰਜਾਬ ਦਾ ਫਿਕਰ ਕਰਨ ਵਾਲੇ ਬੈਠੇ ਨੇ ਪੰਜਾਬ ਦੇ ਲੋਕ ਤਾਂ ਚਲੋ ਪੰਜਾਬ 'ਚ ਬੈਠੇ ਉਹ ਫਿਕਰ ਕਰਦੇ ਹੀ ਆ ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ ਚਾਹੇ ਰੁੱਖਾਂ ਨੂੰ ਲਾਉਣ ਦੀ ਗੱਲ ਹੋਵੇ ਚਾਹੇ ਜੋ ਅੱਜ ਸਿਆਸਤ ਦੀ ਗੱਲ ਹੈ ਹਰ ਇੱਕ ਜਿਹੜਾ ਮਸਲਾ ਪੰਜਾਬ ਦੇ ਹੱਕ ਵਿੱਚ ਨਹੀਂ ਉਹਦੇ ਲਈ ਲੋਕ ਫਿਕਰਮੰਦ ਹੁੰਦੇ ਆ ਇੱਥੇ ਜ਼ਿਆਦਾ ਮੈਂ ਵੇਖਿਆ ਸੋ ਇਹ ਬੜੀ ਚੰਗੀ ਗੱਲ ਹੈ ਜਿਹੜੀ ਕਿਉਂਕਿ ਇੱਥੇ ਦੇ ਪੰਜਾਬ ਦੇ ਲੋਕਾਂ ਨੇ ਮੱਲਾਂ ਮਾਰ ਲਈਆਂ ਆਪਣੀ ਜ਼ਿੰਦਗੀ ਨੂੰ ਸੈੱਟ ਕਰ ਲਿਆ ਕਾਰੋਬਾਰ ਸੈੱਟ ਕਰ ਲਿਆ ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਦਿਲ ਆ ਉਹ ਪੰਜਾਬ 'ਚ ਧੜਕਦਾ ਪੰਜਾਬ ਦੇ ਹਰ ਇੱਕ ਮਸਲੇ ਨੂੰ ਲੈ ਕੇ ਉਹ ਫਿਕਰਮੰਦ ਹੁੰਦੇ ਆ ਪੰਜਾਬ ਵਿੱਚ ਕੋਈ ਇੱਦਾਂ ਦੀ ਘਟਨਾ ਵਾਪਰਦੀ ਆ ਉਹ ਲਈ ਫਿਕਰਮੰਦ ਹੁੰਦੇ ਆ ਔਰ ਹੱਲ ਕਰਦੇ ਨੇ ਬਹੁਤ ਸਾਰੀਆਂ ਸੰਸਥਾਵਾਂ ਨੂੰ ਮੈਂ ਇੱਦਾਂ ਦੇ ਉਹਨੂੰ ਮਿਲਿਆ ਅੱਜ ਵੀ ਇੱਕ ਸਾਡੀ ਮੀਟਿੰਗ ਸੀ ਉਹ ਕਹਿੰਦੇ ਜੀ ਸਾਡੀ ਸੰਸਥਾ ਵਾਲਾ ਸੰਸਥਾ ਇੱਕ ਉਹ ਲਈ ਤੁਸੀਂ ਵੀ ਕੰਮ ਕਰਨਾ ਕਿ ਅਸੀਂ ਕੋਈ ਨਾਮ ਲਈ ਨਹੀਂ ਕਰਦੇ ਕਿਸੇ ਨੂੰ ਲੋੜ ਪੈਂਦੀ ਆ ਗਰੀਬ ਕੁੜੀਆਂ ਦੇ ਵਿਆਹ ਕਰਦੇ ਹਾਂ ਕੋਈ ਬਿਮਾਰ ਆ ਉਹਦਾ ਇਲਾਜ ਕਰਦੇ ਹਾਂ ਸੋ ਇੱਦਾਂ ਦੇ ਕਈ ਕੰਮ ਜਿਹੜੇ ਆ ਉਹ ਲਈ ਕੇ ਹੁਣ ਅੱਜ ਮੈਨੂੰ ਵੀ ਉਸ ਮੈਂਬਰ ਬਣਾਇਆ ਉਹਨਾਂ ਨੇ ਆਪਣੀ ਸੰਸਥਾ ਦਾ ਤਾਂ ਅਸੀਂ ਵੀ ਇੰਡੀਆ ਕੁਛ ਨਾ ਕੁਛ ਜਿੰਨੇ ਜੋਗੇ ਹੈਗੇ ਹਾਂ ਉਹ ਕਰਦੇ ਰਹਿੰਦੇ ਹਾਂ ਅਤੇ ਇੱਦਾਂ ਦੇ ਕੰਮ ਸਾਨੂੰ ਸਾਰਿਆਂ ਨੂੰ ਕਰਨੇ ਵੀ ਚਾਹੀਦੇ ਜੀ ਬਿਲਕੁਲ ਮੈਂ ਅਕਸਰ ਇਹ ਕਹਿੰਦੀ ਹੁੰਦੀ ਹਾਂ ਕਿ ਜਿਹੜੇ ਪੰਜਾਬੀ ਇੱਥੇ ਵੱਸਦੇ ਨੇ ਉਹਨਾਂ ਲਈ ਮੈਂ ਇਹ ਲਾਈਨ ਯੂਜ਼ ਕਰਦੀ ਹੁੰਦੀ ਹਾਂ ਕਿ ਤੁਸੀਂ ਇੱਕ ਪੰਜਾਬੀ ਨੂੰ ਪੰਜਾਬ 'ਚੋਂ ਕੱਢ ਸਕਦੇ ਪਰ ਪੰਜਾਬ ਨੂੰ ਪੰਜਾਬੀ ਦੇ ਅੰਦਰੋਂ ਨਹੀਂ ਕਰ ਸਕਦੇ ਬਿਲਕੁਲ ਨਹੀਂ ਕਰ ਸਕਦੇ ਅਸੀਂ ਕਿੱਥੇ ਵੀ ਰਹੀਏ ਕਿਸੇ ਵੀ ਮੁਲਕ 'ਚ ਰਹੀਏ ਅਤੇ ਪੰਜਾਬ ਸਾਡੇ ਹਰ ਇੱਕ ਪੰਜਾਬੀ ਦੇ ਦਿਲ 'ਚ ਵੱਸਦਾ ਸਾਹਾਂ ਦੇ ਵਿੱਚ ਵੱਸਦਾ ਅਤੇ ਉਹਨੂੰ ਅਸੀਂ ਕਦੇ ਵਿਸਾਰ ਨਹੀਂ ਸਕਦੇ ਅਤੇ ਉਹਦਾ ਫਿਕਰ ਕਰਨੋਂ ਵੀ ਅਸੀਂ ਹੱਟ ਨਹੀਂ ਸਕਦੇ ਜੀ ਬਿਲਕੁਲ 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 ਅਤੇ ਆਪਾਂ ਜੇ ਗੱਲ ਕਰੀਏ ਆਪਾਂ ਵਾਪਸ ਜੇ ਗਾਇਕੀ ਦੇ ਉੱਤੇ ਜਾਈਏ ਅਤੇ ਮੈਂ ਤੁਹਾਨੂੰ ਇੱਕ ਕੁਐਸਚਨ ਕਰਨਾ ਪਹਿਲਾਂ ਮੈਂ ਤੁਹਾਨੂੰ ਇੱਕ ਪਰਸਨਲ ਐਗਜ਼ਾਮਪਲ ਦਿੰਦੀ ਹਾਂ ਹੁਣ ਜਿਹੜਾ ਇੱਕ ਗੀਤ ਹੁੰਦਾ ਆ ਜਦੋਂ ਆਪਾਂ ਲਿਖਦੇ ਹਾਂ ਜਾਂ ਫਿਰ ਜਦੋਂ ਆਪਾਂ ਗਾਉਂਦੇ ਹਾਂ ਉਹ ਕਿਸੇ ਦੀ ਥੋਟ ਪ੍ਰੋਸੈਸ ਹੁੰਦਾ ਕਿਸੇ ਦੇ ਜਜ਼ਬਾਤ ਹੁੰਦੇ ਨੇ ਅਤੇ ਗਾਹ ਜਿਹੜੇ ਸੁਣਨ ਵਾਲੇ ਹੁੰਦੇ ਆ ਕਿਸੇ ਨਾ ਕਿਸੇ ਐਸਪੈਕਟ ਤੋਂ ਉਹ ਵੀ ਉਸ ਗੀਤ ਦੇ ਨਾਲ ਕਨੈਕਟਡ ਫੀਲ ਕਰਦੇ ਆ ਉਹਨਾਂ ਦੀਆਂ ਫੀਲਿੰਗਸ ਜੋ ਨੇ ਆ ਉਹ ਵਾਪਸ ਅਰਾਊਜ਼ ਹੋ ਜਾਂਦੀਆਂ ਨੇ ਸੋ ਆਈ ਰਿਮੈਂਬਰ ਜਦੋਂ ਅਸੀਂ ਵੀ ਨਿੱਕੇ ਨਿੱਕੇ ਹੁੰਦੇ ਸੀ ਪਾਪਾ ਸਾਡੇ ਇੱਥੇ ਯੂ ਐਸ ਦੇ ਵਿੱਚ ਸੀ ਮੰਮਾ ਪਿੱਛੇ ਬੈਕ ਹੋਮ ਘਰ ਇਕੱਲੇ ਹੁੰਦੇ ਸੀਗੇ ਉਦੋਂ ਤੁਹਾਡੀ ਜਿਹੜੀ ਇੱਕ ਐਲਬਮ ਆਈ ਸੀਗੀ ਅਤੇ ਉਸ ਐਲਬਮ ਨੂੰ ਸੁਣ ਕੇ ਅਕਸਰ ਮੰਮਾ ਨੇ ਜਦੋਂ ਸਾਈਡ 'ਤੇ ਬੈਠ ਕੇ ਇਕੱਲਿਆਂ ਨੇ ਉਹ ਪਾਪਾ ਨੂੰ ਯਾਦ ਕਰਨਾ ਉਹਨਾਂ ਨੂੰ ਪਾਪਾ ਦੀ ਯਾਦ ਆਉਂਦੀ ਸੀਗੀ ਅਤੇ ਉਹ ਜੋ ਫੀਲਿੰਗਸ ਉਹਨਾਂ ਦੇ ਦਿਲ ਦੇ ਸੀਗੀਆਂ ਉਹ ਅਲਫਾਜ਼ਾਂ ਦੇ ਵਿੱਚ ਜੋ ਸੀਗੀਆਂ ਉਹ ਕਨਵਰਟ ਹੋ ਜਾਂਦੀਆਂ ਸੀਗੀਆਂ ਸੋ ਕਈ ਗੀਤ ਹੁੰਦੇ ਆ ਜੋ ਆਪਾਂ ਦਰਸ਼ਕਾਂ ਲਈ ਗਾਉਂਦੇ ਹਾਂ ਉਹਨਾਂ ਉਹਨਾਂ ਲਈ ਗਾਉਂਦੇ ਹਾਂ ਉਹਨਾਂ ਦੇ ਜਜ਼ਬਾਤਾਂ ਲਈ ਗਾਉਂਦੇ ਹਾਂ ਉਹਨਾਂ ਦੇ ਐਕਸਪੀਰੀਅੰਸਿਸ ਲਈ ਗਾਉਂਦੇ ਹਾਂ ਪਰ ਕਈ ਇੱਦਾਂ ਦੇ ਗੀਤ ਵੀ ਹੁੰਦੇ ਜੋ ਆਪਾਂ ਖੁਦ ਲਈ ਗਾਉਂਦੇ ਹਾਂ ਹਾਂ ਸੋ ਕੋਈ ਐਸਾ ਗੀਤ ਜਾਂ ਫਿਰ ਇੱਕ ਤੋਂ ਵੱਧ ਵੀ ਗੀਤ ਜੋ ਤੁਸੀਂ ਆਡੀਅੰਸ ਲਈ ਘੱਟ ਖੁਦ ਲਈ ਗਾਏ ਹੋਣ ਮੇਰੇ ਨਾ ਗੀਤ ਕਈ ਇੱਦਾਂ ਦੇ ਨੇ ਜਿਹੜੇ ਮੈਨੂੰ ਮੈਨੂੰ ਖੁਦ ਨੂੰ ਬਹੁਤ ਚੰਗੇ ਲੱਗੇ ਕਿ ਜਿੱਦਾਂ ਤੇਰੇ ਨੈਣਾ ਵਰਗੇ ਨੈਣ ਇੱਕ ਮੇਰਾ ਦਿਲ ਤੂੰ ਚੇਤੇ ਆਵੇਂ ਹੈ ਨਾ ਇੱਦਾਂ ਦੇ ਗੀਤ ਜਿਹੜੇ ਮੇਰੇ ਕਿੰਨਾ ਤੇਰੀ ਯਾਦ ਨੇ ਸਤਾਇਆ ਸੱਜਣਾ ਉਹ ਮੈਂ ਆਪ ਵੀ ਗਾ ਕੇ ਬਹੁਤ ਅੱਛੀ ਫੀਲ ਲੈਂਦਾ ਕਿ ਮੈਨੂੰ ਚੰਗਾ ਲੱਗਦਾ ਯਾਰ ਕੋਈ ਮੇਰੇ ਕੋਲੋਂ ਉਸ ਟਾਈਮ 'ਚ ਚੰਗੀ ਕੰਪੋਜੀਸ਼ਨ ਬਣ ਗਈ ਜਾਂ ਕੋਈ ਚੰਗਾ ਗੀਤ ਮੈਨੂੰ ਮਿਲ ਗਿਆ ਮੇਰੇ ਭਾਗਾਂ ਲਈ ਮੇਰੇ ਨਸੀਬ ਹੋ ਗਿਆ ਨਾ ਸੋ ਜ਼ਰੂਰੀ ਨਹੀਂ ਸੀ ਮੈਨੂੰ ਨਹੀਂ ਸੀ ਲੱਗਦਾ ਇਹ ਗਾਣੇ ਹਿੱਟ ਹੋਣਗੇ ਪਰ ਉਹ ਮੇਰੇ ਦਿਲ ਦੇ ਬੜੇ ਨੇੜੇ ਸੀ ਜਿਸ ਮੁੰਡੇ ਨੇ ਇਹ ਗੀਤ ਲਿਖੇ ਆ ਉਹ ਮੇਰਾ ਕਲਾਸਮੇਟ ਸੀ ਮੇਰੇ ਨਾਲ ਪੜ੍ਹਦਾ ਹੁੰਦਾ ਸੀ
ਉਹਨੇ ਵਿਚਾਰੇ ਨੇ ਕਈਆਂ ਮਤਲਬ ਨਾਮਵਾਰ ਗਾਇਕਾਂ ਨੂੰ ਗੀਤ ਦਿਖਾਲੇ, ਰੁੜਦਾ ਰਿਹਾ 2-4-5 ਸਾਲ। ਉਦੋਂ ਮੈਂ ਹਲਕਾ ਜਿਹਾ ਮਾੜਾ ਮੋਟਾ ਗਾਉਂਦਾ ਹੁੰਦਾ ਸੀ ਅਤੇ ਉਹੋ ਹੀ ਗੀਤ ਮੁੜ ਮੁੜਾ ਕੇ 4-5 ਸਾਲ ਬਾਅਦ ਕਿਸੇ ਸਿੰਗਰ ਨੇ ਰਿਕਾਰਡ ਨਹੀਂ ਕਰਾਇਆ, ਮੇਰੇ ਕੋਲ ਆ ਗਏ। ਜਦੋਂ ਮੈਂ ਉਹ ਪੜ੍ਹੇ ਨੈਣਾ ਵਰਗੇ ਨੈਣ, ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ ਹਾਂ ਅਤੇ ਰੱਖਦੇ ਹਾਂ ਬੂਹਾ ਖੋਲ੍ਹ ਕੇ ਇੱਦਾਂ ਦੇ ਗਾਣੇ, ਮੈਂ ਕਿਹਾ ਯਾਰ ਕਿਸੇ ਨੂੰ ਗੀਤ ਦੇਈ ਨਾ, ਇਹ ਮੈਂ ਗਾਊਂਗਾ। ਸੋ ਉਹ ਗੀਤ ਜਦੋਂ ਮੈਂ ਗਾਏ, ਉਹ ਮੇਰੀ ਆਪਣੀ ਰੂਹ ਵੀ ਤ੍ਰਿਪਤ ਹੋਈ, ਸਰੋਤਿਆਂ ਦੀ ਵੀ ਹੋਈ। ਸੋ ਇਹ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਵੀ ਕਿਹੜਾ ਗੀਤ। ਸੋ ਉਦੋਂ ਦਾ ਦੌਰ ਚੰਗਾ ਸੀ, ਅਸੀਂ ਕੱਲ੍ਹ ਗੱਲ ਕਰ ਰਹੇ ਹਾਂ ਕੋਈ 97-98 ਦੀ, ਜਦੋਂ ਕੁ ਤੁਹਾਡੀ ਜਿਹੜੀ ਰਿਕਾਰਡਿੰਗ ਵੀ ਉਹ ਸਕੂਲ 'ਤੇ ਹੁੰਦੀ ਸੀ, ਹੈ ਨਾ, 8 ਡੈਟਾਂ ਚੱਲਦੀਆਂ ਹੁੰਦੀਆਂ ਸੀ, ਫਿਰ ਟੇਪਾਂ ਆ ਗਈਆਂ, ਫਿਰ ਸੀਡੀਆਂ ਆ ਗਈਆਂ, ਹੁਣ ਤਾਂ ਚਿੱਪਾਂ ਹੀ ਆ ਗਈਆਂ ਨਾ, ਹੁਣ ਤਾਂ ਕੰਪਿਊਟਰ ਹੀ ਗਾਉਂਦਾ ਅਤੇ ਸਿੰਗਰ ਘੱਟ ਗਾਉਂਦਾ, ਮਤਲਬ ਇੰਨਾ ਈਜ਼ੀ ਹੋ ਗਿਆ ਨਾ। ਸਾਡੇ ਟਾਈਮ 'ਚ ਉਹ ਹੀ ਬੰਦਾ ਗਾ ਸਕਦਾ ਸੀ ਜਿਹੜਾ ਰਿਆਜ਼ੀ ਸਿੰਗਰ ਆ, ਜਿਹਦਾ ਬਹੁਤ ਰਿਆਜ਼ ਸੀ, ਜਿਹਨੇ ਗੁਰੂਆਂ ਕੋਲ ਬਹਿ ਕੇ ਸਿੱਖਿਆ, ਰਿਆਜ਼ ਕੀਤਾ, ਕਿਉਂਕਿ ਸਾਰੇ ਮਿਊਜ਼ੀਸ਼ੀਅਨ ਇੱਦਾਂ ਮਤਲਬ ਲਾਈਵ ਵਜਾਉਂਦੇ ਹੁੰਦੇ ਸੀ ਔਰ ਲਾਈਵ ਸਿੰਗਰ ਗਾਉਂਦਾ ਹੁੰਦਾ ਸੀ। ਸੋ ਉਹ ਟਾਈਮ ਹੋਰ ਸੀ, ਹੁਣ ਤਾਂ ਬੜਾ ਈਜ਼ੀ ਹੋ ਗਿਆ, ਸੋਸ਼ਲ ਮੀਡੀਆ ਆ ਗਿਆ, ਤੁਸੀਂ ਗਾਣਾ ਗਾਓ ਅੱਜ ਪਾ ਦਿਓ, ਸਟਾਰ ਬਣ ਜਾਂਦੇ ਆ। ਉਦੋਂ ਤਾਂ ਸਾਨੂੰ ਦੂਰਦਰਸ਼ਨ ਦੇ ਚੱਕਰ ਸਾਡੀ ਜੁੱਤੀ ਘਾ ਜਾਂਦੀ ਸੀ, ਮਤਲਬ ਦੂਰਦਰਸ਼ਨ ਦੇ ਚੱਕਰ ਲਾਈ ਜਾਣੇ, ਕਿਸੇ ਨੇ ਅੰਦਰ ਨਹੀਂ ਬਣ ਦੇਣਾ। ਸੋ ਬੜਾ ਮੁਸ਼ਕਲ ਹੁੰਦਾ ਸੀ ਇੱਕ ਸਿੰਗਰ ਲਈ, ਚੰਗਾ ਗਾਣਾ ਵੀ ਉਹ ਗਾਉਂਦਾ ਸੀ, ਸਥਾਪਿਤ ਹੋਣ ਲਈ ਉਹਨੂੰ ਬਹੁਤ ਘਾਲਣਾ ਕਰਨੀ ਪੈਂਦੀ ਸੀ, ਬੜਾ ਔਖਾ ਦੌਰ ਸੀ। ਤੇ ਇੱਕ ਐਸਾ ਗੀਤ ਜੋ ਤੁਹਾਡੇ ਰੂਹ ਦੇ ਬਹੁਤ ਨੇੜੇ ਆ, ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾ। ਮੇਰੇ ਤਾਂ ਸਾਰੇ ਗਾਣੇ ਆਪਣੇ ਚੰਗੇ ਲੱਗਦੇ, ਬੱਚਿਆਂ ਵਾਂਗੂ ਹੁੰਦੇ ਨਾ ਗਾਣੇ ਵੀ, ਪਰ ਮੈਂ ਹੁਣ ਇੱਕ ਮਿੰਟ ਜਿਹਾ ਸੁਣਾ ਅੱਜ ਕੱਲ੍ਹ, ਉਹ ਮੈਨੂੰ ਬਹੁਤ ਚੰਗਾ ਲੱਗਦਾ, ਕਿਉਂਕਿ ਮੇਰੇ ਖਿਆਲ ਹੁਣ ਤੱਕ ਮੇਰੇ ਸਭ ਤੋਂ ਵੱਧ ਗਾਣੇ ਦੀਆਂ ਅੱਜ ਕੱਲ੍ਹ ਕੁੜੀਆਂ ਮੁੰਡੇ ਰੀਲਾਂ ਬਹੁਤ ਬਣਾਉਂਦੇ, ਉਹ ਅੱਜ ਕੱਲ੍ਹ ਰੀਲ ਟਿਕਟੋਕ ਬੜੇ ਪੁੱਠੇ ਸਿੱਧੇ ਜਿਹੇ ਆ ਗਏ ਨਾ ਇੱਦਾਂ ਦੇ ਐਪ ਜਿਹੇ, ਮੈਂ ਹੁਣ ਸ਼ੁਰੂ ਕੀਤੇ, ਮੈਂ ਕਿਹਾ ਮੈਂ ਵੀ ਪੰਗਾ ਪੁੰਗਾ ਲੈ ਹੀ ਲਵਾਂ ਇਹਦਾ, ਤਾਂ ਮੈਨੂੰ ਵੈਸੇ ਇਹ ਘੱਟ ਘੱਟ ਹੀ ਆਉਂਦੇ ਇਹ ਪੰਗੇ ਨਾ, ਉਹ ਗਾਣਾ ਵੀ ਵੇਖ ਲੈ ਨਜ਼ਰ ਇੱਕ ਸਾਡੇ ਵੱਲ ਵੀ, ਤੇਰੀਆਂ ਰਾਹਾਂ ਦੇ ਵਿੱਚ ਰੋਜ਼ ਆਉਂਦੇ ਆ, ਵੇਖ ਲੈ ਨਜ਼ਰ ਇੱਕ ਸਾਡੇ ਵੱਲ ਵੀ, ਤੇਰੀਆਂ ਰਾਹਾਂ ਦੇ ਵਿੱਚ ਰੋਜ਼ ਆਉਂਦੇ ਆ, ਮਰਦੇ ਤਾਂ ਤੇਰੇ ਉੱਤੇ ਕਈ ਹੋਣਗੇ, ਮਰਦੇ ਤਾਂ ਤੇਰੇ ਉੱਤੇ ਕਈ ਹੋਣਗੇ, ਅਸੀਂ ਯਾਰਾ ਤੇਰੇ ਨਾਲ ਜਿਉਣਾ ਚਾਹੁੰਦੇ ਆ, ਓ ਅਸੀਂ ਯਾਰਾ ਤੇਰੇ ਨਾਲ ਜਿਉਣਾ ਚਾਹੁੰਦੇ ਆ, ਓ ਅਸੀਂ ਯਾਰਾ ਤੇਰੇ ਨਾਲ ਜਿਉਣਾ ਚਾਹੁੰਦੇ ਆ। ਕੀ ਬਾਤ ਹੈ, ਕੀ ਬਾਤ ਹੈ, ਬਹੁਤ ਹੀ ਸੁਰੀਲਾ ਗਾਣਾ, ਬਹੁਤ ਹੀ ਦਿਲ ਨੂੰ ਛੋਣ ਵਾਲੇ ਅਲਫਾਜ਼ ਵੀ, ਜਿਸ ਤਰ੍ਹਾਂ ਇਸ ਦੀ ਗੀਤਕਾਰੀ ਹੋਈ ਹੈ, ਕੰਪੋਜੀਸ਼ਨ ਹੋਈ ਆ, ਬਹੁਤ ਹੀ ਜ਼ਿਆਦਾ ਬਿਊਟੀਫੁਲ ਗਾਣਾ ਆ। ਅਤੇ ਇੱਦਾਂ ਹੀ ਹੋਰ ਗਾਣੇ ਆਪਾਂ ਸੁਣਦੇ ਰਹਾਂਗੇ ਅਤੇ ਹੋਰ ਗੱਲਾਂ ਆਪਾਂ ਕਲੇਰ ਜੀ ਦੇ ਨਾਲ ਕਰਦੇ ਰਹਾਂਗੇ, ਤੁਸੀਂ ਜੁੜੇ ਰਹੋ ਬਾਜ ਟੀਵੀ ਦੇ ਨਾਲ, ਆਪਾਂ ਮਿਲਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਇੰਡੀਅਨ, ਪਾਕਿਸਤਾਨੀ ਅਤੇ ਬੰਗਲਾਦੇਸ਼ੀ ਗਰੋਸਰੀ ਦਾ ਸਭ ਤੋਂ ਵੱਡਾ ਸਸਤਾ ਭੰਡਾਰ ਆਪਣਾ ਬਾਜ਼ਾਰ ਕੈਸ਼ ਐਂਡ ਕੈਰੀ, ਭਾਰਤੀਆਂ ਦੇ ਗੜ੍ਹ ਐਡੀਸਨ ਵਿਖੇ ਤਾਜ਼ਾ ਸਬਜ਼ੀਆਂ ਅਤੇ ਗਰੋਸਰੀ ਤੋਂ ਇਲਾਵਾ ਹਰ ਵੇਲੇ ਨਾਲੋਂ ਨਾਲ ਰੋਟੀ, ਤਰ੍ਹਾਂ ਤਰ੍ਹਾਂ ਦੇ ਪਰੌਂਠੇ, ਸਮੋਸੇ, ਜਲੇਬੀਆਂ ਅਤੇ ਭਾਰਤੀਆਂ ਦੇ ਗਰਮਾ ਗਰਮ ਤਾਜ਼ਾ ਪਕਵਾਨ ਵੀ ਉਪਲਬਧ। ਨਿਊ ਜਰਸੀ ਦੇ ਜਰਸੀ ਸਿਟੀ ਵਿੱਚ ਸਭ ਸਹੂਲਤਾਂ, ਜੇਟਨ ਐਂਡ ਪੈਨਸਲਵੇਨੀਆ ਦੇ ਬੈਂਸਲਮ ਤੋਂ ਇਲਾਵਾ ਫਰੈਂਕਲਿਨ ਪਾਰਕ ਦੇ ਆਪਣਾ ਬਾਜ਼ਾਰ ਕੈਸ਼ ਐਂਡ ਕੈਰੀ ਸਟੋਰ ਦੀ ਬਿਹਤਰੀਨ ਸਰਵਿਸ ਦਾ ਆਨੰਦ ਮਾਣੋ। 1700 Oxtree Road, ਐਡੀਸਨ NJ 0822, 2975 John F. Kennedy Boulevards, Jersey City, NJ 07306, 2631 Street Road, Benslam, PA 19020, United States, 3151 Street Road, 27 Street A, Franklin Park, NJ 08823। ਵਧੇਰੇ ਜਾਣਕਾਰੀ ਲਈ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰੋ। ਗਲੋਬਲ ਫਰਾਈਟ ਕਰੀਅਰ ਇੰਕ, ਟਰੱਕਿੰਗ ਦੀਆਂ ਇੱਕੋ ਛੱਤ ਥੱਲੇ ਸਾਰੀਆਂ ਸੇਵਾਵਾਂ, ਟਰੱਕ ਰਿਪੇਅਰ, 24 ਘੰਟੇ ਰੋਡ ਸਰਵਿਸ, ਵਰਲਡ ਵਾਈਡ ਟਰੱਕ ਟ੍ਰੇਲਰ ਲੀਜ਼ ਐਂਡ ਸੇਲ, ਜਿਸ ਵਿੱਚ ਰੀਫਰ, ਡਰਾਈਵਰ ਵੈਨ, ਫਲੈਟ ਬੈਡ, ਟਰੈਕਟਰ ਸਭ ਸ਼ਾਮਿਲ ਨੇ। ਗਲੋਬਲ ਫਰਾਈਟ ਔਨ ਆਪਰੇਟਰਾਂ ਅਤੇ ਡਰਾਈਵਰਾਂ ਨੂੰ ਵੀ ਹਾਇਰ ਕਰਦਾ ਹੈ। ਵਧੇਰੀ ਜਾਣਕਾਰੀ ਲਈ ਅਵਤਾਰ ਸਿੰਘ ਵਰਿੰਗ ਨੂੰ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰੋ। ਇਹ ਵੀ ਇੱਕ ਰੱਬ ਦੇ ਬੰਦਿਆਂ ਦਾ ਘਰ ਹੈ, ਜਿੱਥੇ ਸਿਰਫ
एक धर्म ते जात है इंसानियत जिते कोई वड्डा ते छोटा नहीं जिते खुशियां इको जिहियां वंडियां जांदियां ने बौद्धिकता दा विकास रब दे हत्थ है पर रब दे जीआं दी संभाल तां बंदा ही कर सकदा है अजिही एक मिसाल अमरीका दे मैरीलैंड विखे सेंटर फॉर सोशल चेंज विजिट और कॉल मोर इनफॉर्मेशन जेसी सिंह एंड साजिद तरार S&S ब्रोकर्स इनकॉर्पोरेशन न्यू जर्सी दी पूरी तरह लाइसेंस प्राप्त कंपनी समय ते डिलीवरी ले वचनबद्ध कंपनी दा तजुर्बा कंपनी नू बाकियां तो अलग करदा है ग्राहकां दी सहूलत ले शिपिंग दर विच भारी डिस्काउंट दित्ता जांदा है कंपनी दा मिशन प्रीमियम ट्रांसपोर्ट सेवावां प्रदान करना वधेरे जानकारी ले संपर्क करो 120 वुड एवेन्यू साउथ सूट 605 एसलेन न्यू जर्सी 08830 अते कॉल करो 201-209-9923 देओल ट्रांसपोर्ट कंपनी इंडियानापोलिस इंडियाना दी नामी कंपनी इंडियानापोलिस तो ईस्ट कोस्ट दियां स्टेटां न्यूयॉर्क मैरीलैंड पेंसिल्वेनिया न्यूजर्सी वर्जीनिया अते नॉर्थ कैरोलिना दे हर तरह दे ड्राई लोड अते इंडियानापोलिस तो लोकल लोड वड्डी गड्डी ते काम लई ड्राइवर वीर अज ही संपर्क करो जी हमी देओल 510-318-1415 ते राज देओल 317-835-6522 अते वधेरी जानकारी लई मेल ते भी संपर्क कर सकदे हो deol.trans@yahoo.com न्यू जर्सी अते कैलिफोर्निया दे प्रसिद्ध एडवोकेट जसप्रीत सिंह अटॉर्नी एट लॉ जेडे के डेपुटेशन डिफेंस अपील फैमिली लॉ बैंकरप्सी दे विच माहर ने दिस शो इज ब्रॉट टू यू बाय अशोक माही माही पेंटिंग बस टीवी देख रहे सारे दर्शकों का ब्रेक तो बाद स्वागत है मैं हाँ निमरता सिंह रियार ते मेरे नाल आज ने कंठ कलेर जी ब्रेक तो पहला असी गल कर रहे सी तुहाडे गीतकारी दे सफर दी तुहाडी गायकी दी ते उस दे विच एक पॉइंट बहुत जरूरी है कि तुसी कई गीतकारां दे गीतां नू अपनी आवाज दित्ती है जी जी 22 साल तुहानू हो गए ने तकरीबन इस फील्ड दे विच की हल्ले भी इदां दा लगदा भी शायद कोई गीतकार रह गया होवे जिहदे गीत तुसी अपनी आवाज दे विच पेश करना चाहुंदे हो हाँ मैं काफ़ी वैसे गीतकारों के गीत गाए आ जिहड़े मैनु बहुत चंगे लगते सी शायर पर फिर भी जिहड़ा अच्छा गीत हुंदा ना वो लभण की कोशिश करीदी है चाहे वह नवां होवे शायर चाहे पुराना होवे मैनु ये कदे नहीं होया कि यार मैं उस शायर का गीत गावां जिहदा बहुत नाँ आ मैनु हुंदा यार गीत पढ़ते पढ़ते तुहाडे दिल च वसना चाहीदा दिल च उतरना चाहीदा ते जदों तुहानू गीत पढ़ते पढ़ते चंगा लगे तुहाडे दिल च वस जाए उहदी कंपोजिशन फिर रूह ना बनदी है सो मेरा शुरू तो यह मनना सो मैं इदा कदे नहीं फील होया मैं काफ़ी नामवर शायरों के गीत गाए तो बहुत सारे तू चेत में जन लिखा ही मुंडा वह पहला गीत से मैंटू उपड़ा वाला तो बिंदी सैनावादी वह एक अद्धा गीत शायद बिंदरखिया साहब ने गाया सी मैं वह नैणा वर्गे नैण कराया सी कड़ा मर चलिया होर अणगिणत मैं वो गीत है ना बीट और सैड सारे मैं रिकॉर्ड कराए सो मैं ये कदे नहीं सोचा पर मैं वह गीत चंगा हो गया शायर आपे वड्डा हो जाता है जो गीत हिट हो जाता तो सिंगर भी आपे छोटा होता हो जाता जो गीत चल जाता जो उन्हें गाया सो छोटा ही वड्डा होता सो हर एक मौका देना चाहिए मेरा यह मानना बिल्कुल ते ताड़ी ए आदत जो है मैं थोड़े चिर पहला भी नोटिस की थी क्योंकि अक्सर आप देखते हैं कि जो कोई सिंगर इस मुकाम के उत्ते पहुँच जाता 22 साल इंडस्ट्री उत्ते राज किया एक तरह का तो वह कई बार उन्होंने ये डर हों भी मेरी जगह कोई होर खो ना लवे पर मैं ताड़ी एक गल नोटिस की भी तुम अपने लेबल के थले बहुत सारे न्यूकमर्स न्यू रिलीज़ कर जी जी बिल्कुल तो वह भी इदा के न्यूकमर्स जो यूथ ने जिन्होंने सिंगिंग दे विच हले पैर ही रखे जी जी हाँ सो ओ बारे की कहना चाहोगे भी इदा क्यों भी तू दूजे सिंगर वांगू कदे ये नहीं फील होया भी हाँ जे कोई होर नवा आ गया तो मेरे गीत किदा चलेंगे
देखो हर एक ना सिंगर का हर एक काम का जिहड़ा शुरुआत होंदी आ हाइप होंदी आ फिर एंड होंदा ना सो सानू भी 22 साल हो गए आ सानू पता कि असी वो समा देखिया जिहड़ा एक सिंगर का सुपना होंदा कि यार मैनू बहुत सारे स्रोते सुन मैं बाहर दे अबरॉड दे टूर लावां मेरियां एल्बम हिट होण मेरे शो हिट होण असी सारा कुछ हंडा लिया ये नहीं कि साडी कोई तमा मुक गई आ मंजिल जिहड़ी आ वो बहुत दूर आ लेकिन हाँ तसली जरूर आ कि जिन्ना काम किया वह स्रोत्या ने कबूलिया स्रोत्या ने प्यार बख्शिया तो अजे तक असी जो गाने अजे भी वह कबूल रहे हैं पर हुण जिद्दां सानू किसी ने चांस दिता सी ना मैनू लगता हुंदा है कि यार जिहड़ा कोई नवा मुंडा कुड़ी है कोई गाउण वाला चंगा जिहदी सुर चंगी है पर उहनूं मौका नहीं मिल रहा हुण मालक ने सानू इस जोगे कर दिता कि असी अपना लेबल बना लईए अपनी कंपनी बना के अपने गाने भी कर सकते हैं तो दूजिया के भी कर सकते हैं हुण जिहड़ा मैनू कोई चंगा लगता लोड़वंद बंदा है कोई है ना लोड़वंद बच्चा आ चाहे बच्ची है चाहे बच्चा मैं चंगा लगता भी कोई कुछ सुर हैगा तो मैं उन्होंने रिकॉर्ड कर लेना ये मेरी अपनी एक इच्छा पूरी होंगी है मैं उन नवे चो अपने आप वेखदा तो मैं उन्होंने रिकॉर्ड करदा मैं चंगा लगता तो जिन्होंने मैं रिकॉर्ड करदा वो बच्चा दवा ही दिता अगले का थोड़ा बहुत काम चल पैंदा उन्होंने कोई शो मिलने लग जाता ना तो इस करके मैं चंगा लगता काम करना ਉਹੀ ਇੱਕ ਇੱਕ ਖੂਬੀ ਵੀ ਆ ਅਤੇ ਇੱਕ ਕਹਿ ਦਿੰਦੇ ਵੀ ਜੋ ਇਨਸਾਨ ਦੀ ਲਾਈਫ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਮੀ ਰਹੀ ਹੋਵੇ ਜਿਵੇਂ ਤੁਸੀਂ ਕਿਹਾ ਸੀਗਾ ਵੀ ਜਦੋਂ ਤੁਸੀਂ ਸਟਾਰਟ ਕੀਤਾ ਸੀ ਤੁਹਾਡੇ ਹੱਥ ਫੜਨ ਵਾਲੇ ਸ਼ੁਰੂਆਤ ਦੇ ਵਿੱਚ ਥੋੜ੍ਹੇ ਸੀਗੇ ਫਿਰ ਜ਼ਿਆਦਾ ਹੋ ਗਏ ਸੋ ਹੁਣ ਤੁਸੀਂ ਉਹ ਹੱਥ ਉਹਨਾਂ ਬੱਚਿਆਂ ਨੂੰ ਦੇ ਰਹੇ ਹੋ ਜਿਨ੍ਹਾਂ ਨੇ ਜਿਨ੍ਹਾਂ ਕੋਲ ਟੈਲੈਂਟ ਹੈਗਾ ਆ ਪਰ ਉਹਨਾਂ ਕੋਲ ਓਪਰਚੁਨਿਟੀ ਹੈ ਸੋ ਇਹ ਇੱਕ ਬਹੁਤ ਵਧੀਆ ਗੱਲ ਹੈ ਅਤੇ ਓਪਰਚੁਨਿਟੀ ਤੋਂ ਮੈਨੂੰ ਇੱਕ ਗੱਲ ਯਾਦ ਆ ਰਹੀ ਹੈ ਕਿਉਂਕਿ ਅਕਸਰ ਆਪਾਂ ਦੇਖਿਆ ਵੀ ਆਪਣੇ ਪੰਜਾਬੀ ਸਿੰਗਰਸ ਜੋ ਨੇ ਉਹ ਅਲਟੀਮੇਟਲੀ ਮੂਵੀਜ਼ ਦੇ ਵੱਲ ਜ਼ਰੂਰ ਜਾਂਦੇ ਨੇ ਸੋ ਤੁਸੀਂ ਅੱਜ ਤੱਕ ਮੈਂ ਇਹ ਕੋਈ ਖਬਰਾਂ ਦੇ ਵਿੱਚ ਨਹੀਂ ਸੁਣਿਆ ਵੀ ਤੁਸੀਂ ਮੂਵੀਜ਼ ਵੱਲ ਜਾਣ ਦਾ ਪਲਾਨ ਕਰ ਰਹੇ ਹੋ ਸੋ ਉਸ ਦਾ ਕੀ ਕਾਰਨ ਹੈ ਕਿਉਂ ਨਹੀਂ ਤੁਸੀਂ ਵੀ ਮੂਵੀਜ਼ ਵੱਲ ਅਸਲ 'ਚ ਇੱਦਾਂ ਹੈ ਇਹ ਨਾ ਸਾਡੇ ਜਿੱਦਾਂ ਜਦੋਂ ਕੈਸਟਾਂ ਵੀ ਕਰਦੇ ਸੀ ਉਦੋਂ ਵੀ ਇੱਕ ਗਰੁੱਪਿਜ਼ਮ ਚੱਲਦਾ ਹੁੰਦਾ ਹੈ ਨਾ ਹਰ ਇੱਕ ਇੰਡਸਟਰੀ ਦੇ ਵਿੱਚ ਹੁੰਦਾ ਹੁਣ ਜਿਹਨੂੰ ਪਹਿਲਾਂ ਮੌਕਾ ਮਿਲ ਗਿਆ ਉਹਦੀ ਇੱਕ ਮੂਵੀ ਚੱਲ ਗਈ ਉਹਨੇ ਆਪਣਾ ਇੱਕ ਬੈਚ ਬਣਾ ਲਿਆ ਇੱਕ ਆਪਣਾ ਗਰੁੱਪ ਬਣਾ ਲਿਆ ਨਾ ਕੋਸ਼ਿਸ਼ ਕਰਦੇ ਫਿਰ ਆਪਣੇ ਗਰੁੱਪ ਨੂੰ ਗਵਾਇਆ ਜਾਏ ਆਪਣੇ ਗਰੁੱਪ ਦੇ ਬੰਦੇ ਇੰਟਰੋਡਿਊਸ ਕੀਤੇ ਜਾਣ ਸੋ ਸਭ ਸਾਡੀ ਇੰਡਸਟਰੀ ਵਿੱਚ ਵੀ ਹਰ ਇੱਕ ਨੇ ਆਪਣਾ ਆਪਣਾ ਗਰੁੱਪ ਬਣਾਇਆ ਅਤੇ ਪਹਿਲਾਂ ਪਹਿਲਾਂ ਸਾਡੇ ਮੂਵੀਆਂ 'ਚ ਤਾਂ 20-25 ਮੂਵੀ ਪੰਜਾਬੀ ਮੂਵੀਆਂ ਦੇ ਵਿੱਚ ਸਾਡੇ ਗੀਤ ਵੀ ਆਏ ਆ ਅਤੇ ਹੁਣ ਥੋੜ੍ਹੇ ਘੱਟ ਗਏ ਆ ਹੁਣ ਹਰ ਸਿੰਗਰ ਜਿਹੜਾ ਗਾਉਂਦਾ ਉਹ ਐਕਟਰ ਵੀ ਖੁਦ ਬਣਦਾ ਅਤੇ ਗਾਉਂਦਾ ਵੀ ਆਪ ਹੀ ਆ ਚਲੋ ਮੈਨੂੰ ਅਜੇ ਤੱਕ ਇੱਦਾਂ ਦਾ ਕੋਈ ਵਧੀਆ ਔਫਰ ਨਹੀਂ ਮਿਲਿਆ ਕਿ ਜਿਹੜਾ ਮੈਨੂੰ ਲੱਗੇ ਕਿ ਮੈਂ ਯਾਰ ਇਹ ਮੈਂ ਕਰ ਸਕਦਾ ਹਾਂ ਥੋੜ੍ਹੇ ਹਲਕੇ ਹੁਲਕੇ ਔਫਰ ਮਿਲੇ ਆ ਉਹ ਮੇਰਾ ਆਪਣਾ ਮਨ ਨਹੀਂ ਕਿ ਮੈਂ ਇੱਦਾਂ ਮੈਂ ਕਹਿੰਦਾ ਜਾਂ ਕਰਾਂ ਤਾਂ ਇੱਕ ਟੀਮ ਹੋਵੇ ਜਿੱਦਾਂ ਦੂਜੇ ਗਰੁੱਪ ਕਰਦੇ ਉੱਦਾਂ ਕਰਾਂ ਨਹੀਂ ਤਾਂ ਫਿਰ ਉਹਦੇ ਨਾਲੋਂ ਨਾ ਮਤਲਬ ਮਾੜੇ ਕਰਨੋਂ ਤਾਂ ਨਾ ਕਰੋ ਤਾਂ ਚੰਗਾ ਸੋ ਜੇ ਕੋਈ ਚੰਗਾ ਕੁਛ ਮਿਲਿਆ ਤਾਂ ਮੈਂ ਜ਼ਰੂਰ ਕਰੂੰਗਾ ਅਤੇ ਜੇ ਇੱਦਾਂ ਦੇ ਕੋਈ ਕੰਮ ਮਿਲਦੇ ਰਹੇ ਜਿਹੜਾ ਮੇਰਾ ਮਨ ਨਹੀਂ ਮੰਨਦਾ ਫਿਰ ਮੈਂ ਨਹੀਂ ਕਰੂੰਗਾ ਅਤੇ ਪ੍ਰੋਗਰਾਮ ਦੇ ਅਖੀਰਲੇ ਦੌਰ ਦੇ ਵਿੱਚ ਮੈਂ ਤੁਹਾਨੂੰ ਇੱਕ ਬਹੁਤ ਹੀ ਅਹਿਮ ਸਵਾਲ ਪੁੱਛਣ ਜਾ ਰਹੀ ਹਾਂ ਕਿ ਹੁਣ ਫਿਊਚਰ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਅਸੀਂ ਐਜ਼ ਐਨ ਆਡੀਅੰਸ ਕੀ ਐਕਸਪੈਕਟ ਕਰ ਸਕਦੇ ਹਾਂ ਮੇਰੇ ਹੁਣ ਕਾਫੀ 4-5 ਗਾਣੇ ਨਾ ਬੈਕ ਟੂ ਬੈਕ ਆਉਣੇ ਆ ਇੱਕ ਤਾਂ ਹੁਣੇ ਆ ਰਿਹਾ ਗੀਤ ਮੇਰਾ ਪਾਗਲ ਝੱਲੇ 2-4-5 ਦਿਨ ਦੇ ਵਿੱਚ ਲਾਂਚ ਹੋਣ ਵਾਲਾ ਉਸ ਤੋਂ ਬਾਅਦ ਇੱਕ ਬਿਲਕੁਲ ਇੱਥੇ ਦਾ ਮੁੰਡਾ ਕੈਨੇਡਾ ਦਾ ਉਹਨੇ ਮਿਊਜ਼ਿਕ ਕੀਤਾ ਆ ਬੜਾ ਕਲਾਸਿਕ ਜਿਹਾ ਮਿਊਜ਼ਿਕ ਕੀਤਾ ਲਿਸਨ ਟੂ ਮੀ ਗੀਤ ਦਾ ਨਾਂ ਆ ਸੋ ਹੁਣ ਮੈਂ ਵੀ ਨਵੇਂ ਨਵੇਂ ਟਾਈਟਲ ਰੱਖਣ ਲੱਗ ਪਿਆ ਅੱਜ ਕੱਲ੍ਹ ਜਿੱਦਾਂ ਚੱਲਦੇ ਆ ਨਾ ਸੋ ਲਿਸਨ ਟੂ ਮੀ ਗੀਤ ਉਹ ਵੀ ਸਾਰਿਆਂ ਨੂੰ ਚੰਗਾ ਲੱਗੂਗਾ ਕਿਉਂਕਿ ਡਿਫਰੈਂਟ ਮਿਊਜ਼ਿਕ ਆ ਡਿਫਰੈਂਟ ਸਟਾਈਲ ਦੇ ਵਿੱਚ ਮੈਂ ਗਾਇਆ ਪਾਗਲ ਝੱਲੇ ਵੀ ਜਿਹੜਾ ਗੀਤ ਹੈ ਉਹ ਵੀ ਇੱਕ ਡਿਫਰੈਂਟ ਜਿਹਾ ਬਾਕੀ ਫਿਰ ਜਿਹੜਾ ਮੇਰਾ ਆਪਣਾ ਸਟਾਈਲ ਆ ਉਹ ਵੀ 2-3 ਗੀਤ ਤਿਆਰ ਪਏ ਆ ਵੀਡੀਓ ਬਣ ਚੁੱਕੇ ਆ ਬੈਕ ਟੂ ਬੈਕ 4-5 ਗੀਤ ਹੋਣਗੇ ਮਤਲਬ ਇਸ ਸਾਲ ਤੁਹਾਡੇ ਵੱਲੋਂ ਤਾਂ ਪੂਰੀ ਧਮਾਲ ਪੈਣੀ ਹਾਂ ਬਿਲਕੁਲ ਬਿਲਕੁਲ ਅਖੀਰ ਦੇ ਵਿੱਚ ਮੈਂ ਤੁਹਾਨੂੰ ਇਹ ਸਵਾਲ ਕਰਨਾ ਚਾਹੂੰਗੀ ਵੀ ਤੁਹਾਡੇ ਖੁਦ ਦੇ ਲਾਈਫ ਐਕਸਪੀਰੀਅੰਸ ਤੋਂ ਨਾਟ ਈਵਨ ਐਜ਼ ਅ ਸਿੰਗਰ ਬਟ ਐਜ਼ ਅ ਪੰਜਾਬੀ ਐਜ਼ ਅ ਹਿਊਮਨ ਤੁਸੀਂ ਪੰਜਾਬ ਨੂੰ ਪੰਜਾਬ ਦੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਪੰਜਾਬ ਲਈ ਅਸੀਂ ਚਾਹੇ ਕਿਤੇ ਵੀ ਬੈਠੇ ਹੋਏ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਅਸੀਂ ਹਮੇਸ਼ਾ ਫਿਕਰਮੰਦ ਹੀ ਹੁੰਦੇ ਹਾਂ ਚਾਹੇ ਉਹ ਪਾਣੀਆਂ ਦੀ ਗੱਲ ਹੋਵੇ ਚਾਹੇ ਉਹ ਰੁੱਖਾਂ ਦੀ ਗੱਲ ਹੋਵੇ ਅਤੇ ਚਾਹੇ ਸਿਆਸਤ ਦੀ ਗੱਲ ਹੋਵੇ ਕਿ ਅਸੀਂ ਸੋਚ ਸਮਝ ਕੇ ਵੋਟਾਂ ਪਾਈਏ ਉਹਨੂੰ ਚੁਣੀਏ ਵੀ ਜੋ ਵਾਕਈ ਸਾਡੇ ਪੰਜਾਬ ਦਾ ਭਲਾ ਚਾਹੁੰਦਾ ਜਾਂ ਵਾਕਈ ਸਾਡੇ ਪੰਜਾਬ ਲਈ ਉਹ ਫਿਕਰਮੰਦ ਹੈ ਅਸੀਂ ਦੇਖੋ ਦੇਖੀ ਜਾਂ ਜਾਤ ਬਰਾਦਰੀ ਮਗਰ ਲੱਗ ਕੇ ਜਾਂ ਮੇਰਾ ਮਜ਼ਹਬ ਮੇਰਾ ਧਰਮ ਆ ਉਹਦੇ ਮਗਰ ਲੱਗ ਕੇ ਅਸੀਂ ਗਲਤ ਸਰਕਾਰਾਂ ਚੁਣਦੇ ਆਏ ਹਾਂ ਅਤੇ ਖਮਿਆਜ਼ਾ ਭੁਗਤਦੇ ਆਏ ਹਾਂ ਅਸੀਂ ਆਪਣੇ ਪੰਜਾਬ ਨੂੰ ਹਰਿਆਵਲਾ ਸਾਡਾ ਪੰਜਾਬ ਸੀ ਉਹਨੂੰ ਅਸੀਂ ਬਣਾਤਾ ਰਾਜਸਥਾਨ ਹੈ ਨਾ ਬੀਕਾਨੇਰ ਬਣਾਤਾ ਜਿੱਦਾਂ ਬੀਕਾਨੇਰ ਮਤਲਬ ਰੇਤ ਹੀ ਰੇਤ ਕਰ ਦਿੱਤੀ ਆ ਦੁਬਈ ਬਿਲਕੁਲ ਕਹਿ ਲਓ ਵੀ ਉਜਾੜ ਸੀ ਉੱਥੇ ਉੱਥੇ ਊਂਠ ਚੜਦੇ ਕਹਿੰਦੇ ਊਂਠ ਊਂਠ ਹੁੰਦੇ ਸੀ ਨਾ ਰੇਤ ਹੀ ਰੇਤ ਆ ਉਹਨਾਂ ਨੇ ਉਹ ਸਾਰੀ ਧਰਤੀ ਨੂੰ
हरियावला बना दिता उन्हों पूरी दुनिया तो लोग घूम आते उ उन्होंने की चेंज किया असी चंगे भले मुल्क अपने पंजाब नू असी की बना दिता पानी साढ़े खत्म हो गए सो असी उन्होंने सारे गौर करिए पानिया का बचा करिए पानी की दुरवरतों ना करिए वो तो वह रुख लाइए तो नशे तो दूर रहिए यही बेनती सब जी बिल्कुल बहुत बहुत शुक्रिया तुसी आज अपने बहुत ही बिजी स्केड्यूल तो साढ़े लिए समा कढ़िया तो साढ़े दर्शकों के नाल अपने जो विचार ने सांझे किए तो बहुत थैंक यू ताडा भी तुसी साढ़े नाल अज जुड़े हाँ तो एडा प्यार एडा सत्कार तुसी सानू थैंक यू ताडा भी बहुत बहुत धन्यवाद और मैं दिलों दुआ करना क्योंकि तुसी साढ़े बहुत ही परम मित्र स्वर्गीय रियाड़ साहब के तुसी बच्चे हो तो मेरिया दुआवां तुहाडे नाल कि मालिक तुहानू बहुत तरक्की दे बाज टीवी उड़ारियां मारे यही मेरिया दुआवां थैंक यू